सत श्री अकाल, तुसी देख रहे हो तख्त पंजाब। मैं तुहाडे नाल सुखविंदर सिंह। मेरे नाल सीनियर पत्रकार टाइम्स ऑफ इंडिया ते द ट्रिब्यून दे विच पत्रकारिता वजो अपनी सेवावां दे चुके ते मौजूदा समय दे विच भी सियासी गतिविधियां ते नजर रखण वाले राजू विलियम जी मौजूद ने। असीं गलबात करांगे कि नवजोत सिंह सिद्धू होरां दी पंजाब दी सियासत दे विच भूमिका किस तरह की है। सिद्धू होरां ने इको चिट्ठी जिहड़ी है हाईकमान नूं लिखी है सोनिया गांधी होरां दे नाम। हालांकि पिछले दिनों दे विच उन्होंने राहुल गांधी नूं मिलके भरोसा जताया सी कि हाईकमान जिहड़ी है उन्होंने मुद्दों के उत्ते स्टैंड करेगी, उन्होंने मुद्दों नूं अगे उभार के लैके आएगी। 18 नुकाती एजेंडा जिहड़ा सिद्धू साहब ने हुण जिहड़ी चिट्ठी लिखी है उहदे विच 13 मुद्दों नूं उभारिया गया ते नालों नाल उहदे कुछ अंश उहदे कुछ जिहड़े शब्दावली कह सकदे आं उह वड्डे अर्थ जिहड़े कढदी है पंजाब दी सियासत नूं लैके, खासकर कांग्रेस की अंदरूनी खाना जंगी नूं लैके। इह असीं स्पष्ट तौर दे उत्ते कह सकते हैं जिते एक पासे मुख्यमंत्री चरणजीत सिंह चन्नी पंजाब दे लोकां दे होरना मुद्दे आ जिहड़े मुद्दे नवजोत सिद्धू ने उभारे उहनां नूं आपां कह सकते हैं कि एक पासे उह ने ते दूजे पासे लोकां दे नाल कांग्रेस दे वर्करां दे नाल जुड़े मुद्दे उहनां नूं उभार के उहनां नूं लिया के अगे सामने अपनी सियासत चला रहे ने। ते दूजे पासे नवजोत सिंह सिद्धू आए दिन कोई ना कोई नवें तरीके की कोई चिट्ठी जां नवें तरीके का बयान हुंदा है जां उहनां दे नज़दीकियां दा आ जांदा है जिहदे नाल नवजोत सिद्धू की सियासत नूं लैके सवाल खड़े होंदे ने कि पंजाब दी सियासत दे विच नवजोत सिंह सिद्धू दा उभार आउण वाले समय दे विच जां 2022 दी इलैक्शन नूं लैके किस तरह देखिया जा सकदा है, जदों एक पासे कैप्टन अमरिंदर सिंह जिहड़े जिन्हां नूं कुर्सी गवाउणी पई ते उह अपनी तैयारी विड्ढी बैठे ने अंदर खाते बहुत कुछ इहो जिहा जिहड़ा सियासत दे रुझेवियां दे विच कुछ ना कुछ बदलाव जां कह सकदे आ कि वड्डा धमाका लिया सकदा। इस सब दे उत्ते गल्लबात करांगे। स्वागत है तुहाडा विलियम साहब। बहुत बहुत जी धन्यवाद तुहाडा सुखविंदर जी। शुक्रिया। किस तरह इस चिट्ठी नूं जदों असीं नज़र मारदे हां इहदे विच बड़े वड्डे वड्डे टिप्पणियां कह लईए शुरू तो लैके अखीर तक एक एक अक्खर विलियम जी इहो जिहा जिहड़ा लोकां नूं समझना पएगा कि नवजोत सिंह सिद्धू हाईकमान नवजोत सिद्धू नूं की समझ रही है जां नवजोत सिद्धू हाईकमान नूं की समझ रहा है, दोहां दे विचाले की कोई तालमेल की कमी है। सिद्धू साहब आ जाते ने दिल्ली जा आते ने मुड़ के आते ने फिर कोई ना कोई नवी गल नवी जिहड़ी चर्चा शुरू हो जाती है। सुजिंदर जी ये गल बहुत हुण बहुत ज्यादा स्पष्ट हो चुकी हैगी कि सिद्धू सरदार नवजोत सिंह सिद्धू की जिहड़ी राजनीति है जिहड़ी उहनां दा दा पीच उह खेडदे ने ਉਹ ਨਰੋਲ ਕੇਂਦਰ ਚ ਜਿਹੜੀ ਕਾਂਗਰਸ ਹੈਗੀ ਹੈ ਉਹਦੇ ਤੇ ਨਿਰਭਰ ਨੇ। ਉਹ ਤੁਸੀਂ ਦੇਖੋ ਕਿ ਪਿਛਲੇ ਸਮੇਂ ਚ ਜਦੋਂ ਦਾ ਵੀ ਇਹਨਾਂ ਨੂੰ ਬਣਾਇਆ ਗਿਆ ਹੈਗਾ ਹੈ ਪ੍ਰਧਾਨ ਬਣਾਇਆ ਗਿਆ ਹੈਗਾ ਹੈ ਉਦੋਂ ਤੋਂ ਲੈ ਕੇ ਉਦੋਂ ਬਾਅਦ ਦਾ ਜਿਹੜਾ ਅਮਲ ਹੈਗਾ ਇਹਨਾਂ ਦਾ ਉਹ ਸਾਰੇ ਹਰ ਗੱਲ ਵਿੱਚ ਉਹ ਸੋਨੀਆ ਗਾਂਧੀ ਰਾਹੁਲ ਗਾਂਧੀ ਪ੍ਰਿਅੰਕਾ ਗਾਂਧੀ ਔਰ ਹੁਣ ਤਾਂ ਉਹਨਾਂ ਨੇ ਸਿੱਧਾ ਸੋਨੀਆ ਗਾਂਧੀ ਨੂੰ ਚਿੱਠੀ ਲਿਖੀ ਹੈਗੀ ਹੈ। ਤਾਂ ਮੈਨੂੰ ਕਿ ਸਾਰੇ ਲੋਕਾਂ ਨੂੰ ਬੜੀ ਅਜੀਬ ਜਿਹੀ ਗੱਲ ਲੱਗਦੀ ਹੈ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਹੈਗੀ ਹੈ ਉਹਦਾ ਵੱਡਾ ਦੁਖਾਂਤ ਇਹ ਹੈਗਾ ਕਿ ਉਹ ਦਿੱਲੀ ਤੋਂ ਸੰਚਾਲਿਤ ਹੁੰਦੀ ਹੈ। ਜਿਹੜੀ ਪੰਜਾਬ ਹੈਗਾ ਇਹਦੇ ਚ ਜਿਹੜਾ ਅਕਾਲੀ ਦਲ ਦਾ ਜਿਹੜਾ ਉਭਾਰ ਹੈ ਉਹਦਾ ਇੱਕੋ ਇੱਕ ਉਹਦਾ ਦਲੀਲ ਉਹਦੇ ਪਿੱਛੇ ਵੀ ਅਕਾਲੀ ਦਲ ਕਿਉਂ ਇੰਨੇ ਸਮੇਂ ਤੇ ਇੰਨੀ ਵੱਡੀ ਇੱਕ ਪੋਲੀਟੀਕਲ ਤਾਕਤ ਦੇ ਵਜੋਂ ਕਿਵੇਂ ਉਭਰਿਆ ਅਕਾਲੀ ਦਲ ਕਿ ਉਹਨੇ ਇੰਨੇ ਸਾਲ ਪੰਜਾਬ ਦੇ ਵਿੱਚ ਸਰਕਾਰ ਬਣਾਈ ਆਪਣੀ ਹਕੂਮਤ ਕੀਤੀ ਹੈਗੀ ਹੈ ਪਿਛਲੇ 3 ਸਾਲਾਂ ਤੋਂ ਪਹਿਲਾਂ ਤੱਕ। ਉਹਦਾ ਕਾਰਨ ਇੱਕੋ ਹੈਗਾ ਸੀਗਾ ਕਿ ਅਕਾਲੀ ਦਲ ਜਿਹੜਾ ਹੈਗਾ ਇੱਕ ਨਰੋਲ ਆਪਣੀ ਰੀਜਨਲ ਪਾਰਟੀ ਲੇਕਿਨ ਅਕਾਲੀ ਦਲ ਦਾ ਜਿਹੜਾ ਚੁਣਾਵੀ ਮੱਦੇ ਆਪਣੇ ਚੋਣਾਂ ਦੇ ਮੱਦੇਨਜ਼ਰ ਅਕਾਲੀ ਦਲ ਦਾ ਜਿਹੜਾ ਗ੍ਰਾਫ ਥੱਲੇ ਡਿੱਗਿਆ ਕਿ ਉਹਨਾਂ ਨੂੰ ਆਪਣੀ ਸਿਰਫ 15 ਸੀਟਾਂ ਤੇ ਸਿਮਟ ਕੇ ਰਹਿ ਗਈ ਉਹਦਾ ਕਾਰਨ ਵੀ ਇਹੀ ਰਿਹਾ ਹੈ ਕਿ ਕੇਂਦਰ ਉਹਨਾਂ ਦੀ ਭਾਈਵਾਲ ਉਹ ਸਰਕਾਰ ਸੀਗੀ ਬੀਜੇਪੀ ਜਿਹੜੀ ਕੇਂਦਰ ਤੋਂ ਸੰਚਾਲਿਤ ਹੁੰਦੀ ਸੀਗੀ। ਤਾਂ ਇਹ ਮੰਨਿਆ ਜਾ ਸਕਦਾ ਹੈ ਕਿ ਅਕਾਲੀ ਦਲ ਦੀ ਜਿਹੜੀ ਸਿਆਸਤ ਜਦੋਂ ਤੋਂ ਪ੍ਰਭਾਵਿਤ ਹੋਣੀ ਸ਼ੁਰੂ ਹੋਈ ਗੱਠਜੋੜ ਤੋਂ ਬਾਅਦ ਕੇਂਦਰ ਦੀ ਸਿਆਸਤ ਬੀਜੇਪੀ ਦੀ ਤਾਂ ਉੱਥੇ ਬਹੁਤ ਸਾਰੇ ਫੈਸਲੇ ਇਹੋ ਜਿਹੇ ਸੀਗੇ ਜਿਹੜੇ ਕਿ ਪੰਜਾਬ ਵਿਰੋਧੀ ਫੈਸਲੇ ਜਿਹਦੀ ਇੱਕ ਮਿਸਾਲ ਜਿਹੜੀ ਹੈਗੀ ਹੈ ਕਿ ਕਿਸਾਨ ਅੰਦੋਲਨ ਦੇ ਵਿੱਚ ਜਦੋਂ 3 ਕਾਲੇ ਕਾਨੂੰਨ ਪਾਸ ਕੀਤੇ ਗਏ ਤਾਂ ਉਦੋਂ ਬਹੁਤ ਦੇਰ ਤੱਕ ਅਕਾਲੀ ਦਲ ਨੇ ਇਹਨਾਂ ਕਾਲੇ ਕਾਨੂੰਨਾਂ ਤੇ ਬੀਜੇਪੀ ਦੀ ਕੇਂਦਰ ਦੀ ਸਰਕਾਰ ਮੋਦੀ ਦੀ ਸਰਕਾਰ ਨੂੰ ਮਤਲਬ ਉਹਨਾਂ ਨੇ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕੀਤੀ।
ਇਹ ਜਾਣਦਿਆਂ ਹੋਇਆ ਕਿ ਵੀ ਉੱਥੇ ਉਹਨਾਂ ਦੀ ਜਿਹੜੀ ਵੋਟ ਬੈਂਕ ਹੈਗਾ ਹੈ, ਉਹਨਾਂ ਦੀ ਜਿਹੜੀ ਕੰਸਟੀਚੁਐਂਸੀ ਹੈਗੀ ਹੈ, ਉਹ ਇਸ ਦੇ ਵਿਰੋਧ ਚ ਹੈਗੀ ਹੈ। ਔਰ ਇਹੀ ਕਾਰਨ ਹੈ ਕਿ ਬਾਅਦ ਦੇ ਵਿੱਚ ਉਹਨਾਂ ਨੂੰ ਇਹ ਗੱਲ ਦੀ ਸਮਝ ਪਈ ਤੇ ਉਹਨਾਂ ਨੇ ਆਪਣੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਉਹਨਾਂ ਨੂੰ ਕੇਂਦਰੀ ਵਜ਼ਾਰਤ ਤੋਂ ਬਾਹਰ ਆਏ ਔਰ ਪਾਰਟੀ ਦੇ ਨਾਲੋਂ ਗੱਠਜੋੜ ਬੀਜੇਪੀ ਨਾਲੋਂ ਗੱਠਜੋੜ ਤੋੜਿਆ। ਤੇ ਸਿੱਧੂ ਸਾਹਿਬ ਵੀ ਕੁਛ ਇਸ ਕਿਸਮ ਦੀ ਹੀ ਰਾਜਨੀਤੀ ਕਰ ਰਿਹਾ ਹੈ ਕਿ ਉਹ ਸਾਰਾ ਦਿਸ਼ਾ ਨਿਰਦੇਸ਼ ਜਿਹੜਾ ਹੈਗਾ ਹੈ ਉਸ ਕੇਂਦਰੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ, ਕੇਂਦਰੀ ਲੀਡਰਸ਼ਿਪ ਵੀ ਨਾ ਕਵਾਂ, ਬਹੁਤ ਸਪਸ਼ਟ ਤੌਰ ਦੇ ਉੱਤੇ ਸਿਰਫ ਗਾਂਧੀ ਪਰਿਵਾਰ ਦੇ ਵਿੱਚੋਂ ਵੀ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੀ ਜੋ ਰਾਜਨੀਤੀ ਹੈ, ਜੋ ਉਹਨਾਂ ਦਾ ਰਾਜਨੀਤਿਕ ਮਫਾਦ ਹੈਗਾ, ਉਹਦੇ ਨਾਲ ਰਲ ਕੇ ਚੱਲਣ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਲੱਗਦਾ ਹੈਗਾ ਕਿ ਮੇਰੀ ਜਿਹੜੀ ਸਿਆਸੀ ਸਫਲਤਾ ਹੈ ਕਾਂਗਰਸ ਦੇ ਵਿੱਚ, ਮੇਰਾ ਜਿਹੜੀ ਮੇਰੀ ਭੱਲ ਹੈ ਉਹ ਬਣੀ ਰਹਿ ਸਕਦੀ ਜੇ ਮੈਂ ਉਹਨਾਂ ਦੇ ਨਾਲ ਚੱਲਾਂ। ਤੇ ਮੈਨੂੰ ਇਹ ਲੱਗਦਾ ਹੈ ਕਿ ਇਹ ਹੁਣ ਤੀਕਰ ਤਾਂ ਠੀਕ ਹੈ, ਜਦੋਂ ਤੀਕਰ ਸਿੱਧੂ ਸਾਹਿਬ ਕੋਲੇ ਕੋਈ ਇਹੋ ਜਿਹਾ ਅਹੁਦਾ ਨਹੀਂ ਹੈਗਾ ਗਾ, ਮਸਲਨ ਕਿ ਵੀ ਜਿਸ ਤਰ੍ਹਾਂ ਉਹ ਚਾਹੁੰਦੇ ਨੇ ਵੀ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਾ, ਤੇ ਉੱਥੇ ਜਾ ਕੇ ਬੜੀਆਂ ਦਿੱਕਤਾਂ ਆਉਣਗੀਆਂ। ਤਾਂ ਇਸ ਕਰਕੇ ਅੱਜ ਦੀ ਚਿੱਠੀ ਨੂੰ ਵੀ ਉਸੇ ਸੰਦਰਭ ਚ ਦੇਖਣਾ ਚਾਹੀਦਾ ਹੈਗਾ ਕਿ ਉਹ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਪੰਜਾਬ ਦੀਆਂ ਸਮੱਸਿਆਵਾਂ ਬਾਰੇ ਲਿਖ ਰਹੇ ਨੇ 13 ਨੁਕਾਤੀ ਪ੍ਰੋਗਰਾਮ। ਵੀ 13 ਨੁਕਾਤੀ ਪ੍ਰੋਗਰਾਮ ਇੱਕ ਇਹੋ ਜਿਹਾ ਪ੍ਰੋਗਰਾਮ ਹੈਗਾ ਵੀ ਜਿਹਦੇ ਨਾਲ ਪੰਜਾਬ ਦੀ ਜਿਹੜੀ ਹੈ ਉਹ ਦਸ਼ਾ ਜਿਹੜੀ ਹੈ ਉਹ ਬਦਲੀ ਜਾ ਸਕਦੀ, ਪੰਜਾਬ ਨੂੰ ਚੰਗੇ ਦਿਨਾਂ ਵੱਲ ਲਿਜਾਇਆ ਜਾ ਸਕਦਾ ਹੈਗਾ। ਲੇਕਿਨ ਇਸ ਸਾਰੇ ਕੁਛ ਦੇ ਵਿੱਚ ਹੀ ਤੁਸੀਂ ਜੇ ਇਹਦਾ ਸ਼ੁਰੂਆਤੀ ਜਿਹੜਾ ਪੜ੍ਹੋ, ਇਹਦਾ ਲਾਈਨ ਪੜ੍ਹੋ ਤੇ ਅਖੀਰ ਦੇ ਵਿੱਚ ਕਿ ਉਹਨਾਂ ਨੇ ਸਾਰਾ ਕੁਛ ਹੀ ਸ਼੍ਰੀਮਤੀ ਸੋਨੀਆ ਗਾਂਧੀ ਜਾਂ ਕਾਂਗਰਸ ਦੀ ਕੇਂਦਰੀ ਲੀਡਰਸ਼ਿਪ ਤੇ ਛੱਡ ਦਿੱਤਾ ਹੈ ਕਿ ਵੀ ਉਹੀ ਇਹਨਾਂ ਨੂੰ ਬਹੁਤ ਉਹਨਾਂ ਨੇ ਲਫ਼ਜ਼ ਅਖੀਰ ਚ ਮੈਂ ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ, ਮੇਰੇ ਕੋਲ ਉਹਦੀ ਕਾਪੀ ਹੈਗੀ ਹੈ। ਅਖੀਰ ਦੇ ਵਿੱਚ ਉਹ ਇਹ ਕਹਿੰਦੇ ਹੈਗੇ ਨੇ ਕਿ ਜੀ ਸੋਨੀਆ ਗਾਂਧੀ ਜੀ ਨੂੰ ਕਿ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿਰਪਾ ਕਰਕੇ ਇਹਨਾਂ ਨੁਕਤਿਆਂ ਉੱਪਰ ਵਿਚਾਰ ਕਰੋ ਅਤੇ ਸੂਬਾ ਸਰਕਾਰ ਨੂੰ ਆਪਣੀ ਬੌਧਕ ਸੇਧ ਦਿਓ ਕਿ ਉਹ ਤੁਰੰਤ ਪੰਜਾਬ ਦੇ ਲੋਕਾਂ ਦੇ ਬਿਹਤਰੀਨ ਹਿੱਤਾਂ ਲਈ ਕੰਮ ਕਰੇ। ਤਾਂ ਇੱਥੇ ਹੁਣ ਸਵਾਲ ਇਹ ਪੈਦਾ ਹੋ ਜਾਂਦਾ ਹੈਗਾ ਕਿ ਵੀ ਜਦੋਂ ਸਰਕਾਰ ਆਪਣੀ ਹੈ, ਸਿੱਧੂ ਸਾਹਿਬ ਨੂੰ ਕੋਈ ਉਜਰ ਨਹੀਂ ਸੀਗਾ ਕਿ ਜਦੋਂ ਚਰਨਜੀਤ ਸਿੰਘ ਚੰਨੀ ਜੀ ਨੂੰ ਮੁੱਖ ਮੰਤਰੀ ਬਣਾਇਆ ਗਿਆ ਹੈ, ਤਾਂ ਪੰਜਾਬ ਦੇ ਜਿਹੜੇ ਮਸਲੇ ਉਹ ਸਰਕਾਰ ਨੇ ਹੱਲ ਕਰਨੇ ਨੇ, ਆਪਣੀ ਸਰਕਾਰ ਹੈ, ਉਹ ਇਹ ਗੱਲਾਂ ਇਹਨਾਂ ਦੇ ਨਾਲ ਕਿਉਂ ਨਹੀਂ ਕਰਦੇ ਗੇ ਮੁੱਖ ਮੰਤਰੀ ਨਾਲ? ਕੀ ਜ਼ਰੂਰਤ ਪਈ ਹੈ ਕਿ ਉਹ ਸੋਨੀਆ ਗਾਂਧੀ ਨੂੰ ਚਿੱਠੀ ਲਿਖਣ? ਚਲੋ ਮੰਨ ਲਓ ਕਾਂਗਰਸ ਪ੍ਰਧਾਨ ਨੇ, ਰਾਸ਼ਟਰੀ ਕੌਮੀ ਪ੍ਰਧਾਨ ਨੇ ਚਿੱਠੀ ਲਿਖਤੀ, ਜੇ ਚਿੱਠੀ ਲਿਖੀ ਹੈਗੀ ਹੈ ਤਾਂ ਉਹਨੂੰ ਜਨਤਕ ਤੌਰ ਤੇ ਛਾਇਆ ਕਰਨਾ, ਇਹਦਾ ਕੀ ਮਤਲਬ ਹੋਇਆ? ਕੁਦਰਤੀ ਤੌਰ ਦੇ ਉੱਤੇ ਇਹਨੂੰ ਲੋਕ ਤਾਂ ਇਹੀ ਸਮਝਣਗੇ ਕਿ ਬਈ ਕਾਂਗਰਸ ਦੇ ਵਿੱਚ ਸਭ ਅੱਛਾ ਨਹੀਂ ਹੈਗਾ ਗਾ, ਤੇ ਮੁੱਖ ਮੰਤਰੀ ਔਰ ਸਰਕਾਰ ਤੇ ਕਾਂਗਰਸ ਦੇ ਸੂਬਾ ਪ੍ਰਧਾਨ ਤੇ ਪਾਰਟੀ ਜਿਹੜੀ ਹੈਗੀ ਹੈ ਉਹ ਇੱਕੋ ਪੇਜ ਤੇ ਨਹੀਂ ਹਨ। ਤਾਂ ਮੇਰਾ ਖਿਆਲ ਹੈ ਕਿ ਵੀ ਇਹ ਬੜੀ ਇੱਕ ਇਮੈਚਿਓਰ ਜੀ ਹੈਗੀ ਆ, ਔਰ ਇਹੀ ਇਸ ਕਿਸਮ ਦੀਆਂ ਜਿਹੜੀਆਂ ਗਤੀਵਿਧੀਆਂ ਇਹਨਾਂ ਦੀਆਂ ਪਹਿਲਾਂ ਤੋਂ ਵੀ ਆ, ਟਵੀਟ ਕਰੋ, ਹੋਰ ਕਰੋ, ਉਹਦੇ ਵਿੱਚ ਇਹਨਾਂ ਵਾਸਤੇ ਰਾਹੁਲ ਗਾਂਧੀ ਸੋਨੀਆ ਗਾਂਧੀ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਲੱਗਦਾ ਕਿ ਉਹੀ ਸਾਡੇ ਸਾਡਾ ਕੋਈ ਹੱਲ ਕਰ ਸਕਦੇ ਨੇ ਪੰਜਾਬ। ਵਿਲੀਅਮ ਜੀ, ਕੀ ਆਪਾਂ ਇਸ ਚਿੱਠੀ ਦੇ ਵਿੱਚ ਅਖੀਰ ਵਿੱਚ ਜਿਹੜਾ ਜ਼ਿਕਰ ਕੀਤਾ ਹੈ ਕਿ ਬਾਦਲਾਂ ਦੀ ਸਰਪ੍ਰਸਤੀ ਹੇਠ ਮਾਫੀਆ ਰਾਜ, ਜਿਹਦੇ ਵਿੱਚ ਉਹ ਪੰਜਾਬ ਦੇ ਵਿੱਤੀ ਸੰਕਟ ਦੀ ਵੀ ਗੱਲ ਕਰਦੇ ਨੇ, ਪੰਜਾਬ ਦੇ ਹੋਰ ਮੁੱਦਿਆਂ ਦੀ ਵੀ ਗੱਲ ਕਰਦੇ, ਜਿਹੜੇ 13 ਮੁੱਦੇ ਨੇ, ਨੁਕਾਤੀ ਏਜੰਡਾ ਜਿਹਨੂੰ ਕਹਿ ਲਓ, ਮੁੱਦੇ ਕਹਿ ਲਓ, ਇੱਕ ਵੱਡੇ ਪੱਧਰ ਤੇ ਉੱਭਰਦੇ ਨੇ, ਮਾਫੀਆ ਕਿਸੇ ਵੀ ਢੰਗ ਦਾ ਆ, ਜਦੋਂ ਇਹ ਸਿੱਧੇ ਤੌਰ ਤੇ ਸਪਸ਼ਟ ਤੌਰ ਦੇ ਉੱਤੇ ਜ਼ਿਕਰ ਕਰ ਰਹੇ ਨੇ, ਤਾਂ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਜਦੋਂ ਚਰਨਜੀਤ ਸਿੰਘ ਚੰਨੀ ਹੋਰੇ, ਸੁਖਜਿੰਦਰ ਸਿੰਘ ਰੰਧਾਵਾ ਇਹ ਜਾ ਕੇ ਦੇਹਰਾਦੂਨ ਦੇ ਵਿੱਚ ਹਰੀਸ਼ ਰਾਵਤ ਨੂੰ ਮਿਲੇ ਸੀ, ਉਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਉਦੋਂ ਵੀ ਗੱਲ ਏਜੰਡਿਆਂ ਦੀ ਹੋ ਰਹੀ ਸੀ ਕਿ ਇਹਨਾਂ ਏਜੰਡਿਆਂ ਦੇ ਉੱਤੇ ਕੰਮ ਨਹੀਂ ਕੀਤਾ ਜਾ ਰਿਹਾ, ਤੇ ਨਵਜੋਤ ਸਿੱਧੂ ਅੱਜ ਵੀ ਉਹੀ ਗੱਲ ਕਰ ਰਹੇ ਨੇ ਕਿ ਇਹਨਾਂ ਉੱਤੇ ਕੰਮ ਕਿਉਂ ਨਹੀਂ ਕੀਤਾ ਜਾ ਰਿਹਾ। ਮਤਲਬ ਇਹ ਕਹਿ ਸਕਦੇ ਹਾਂ ਕਿ ਚੰਨੀ ਸਾਹਿਬ ਦੀ ਕਾਰਗੁਜ਼ਾਰੀ ਜਾਂ ਚੰਨੀ ਸਰਕਾਰ ਜਿਹੜੀ ਹੈ ਉਹ ਕੰਮ ਨਹੀਂ ਕਰ ਰਹੀ ਜਿਹੜੇ ਸਰਕਾਰ ਨੂੰ ਕਰਨੇ ਚਾਹੀਦੇ ਨੇ, ਜਾਂ ਫਿਰ ਜਿਹੜੇ ਨਵਜੋਤ ਸਿੱਧੂ ਕਹਿ ਰਹੇ ਨੇ? ਨਵਜੋਤ ਸਿੱਧੂ ਕਹਿੰਦੇ ਨੇ ਕਿ ਮੈਂ ਤਨੋ ਮਨੋ ਪੰਜਾਬੀਆਂ ਦੀ ਆਵਾਜ਼ ਚੁੱਕ ਰਿਹਾ। ਇਹਦੇ ਚ ਸੁਖਵਿੰਦਰ ਜੀ ਬੜੀ ਸਾਫ਼ ਜੀ ਗੱਲ ਹੈ ਕਿ ਜਿਸ ਤਰ੍ਹਾਂ ਇਹਦੇ ਜਿਹੜੇ ਜਿਹੜੇ ਮੁੱਦੇ ਚੱਕੇ ਹੈ ਉਹ ਨਵੇਂ ਨੀ ਹੈਗੇ ਗੇ, ਇਹ ਪਹਿਲਾਂ ਹੀ ਜਨਤਕ ਪਿੜ ਦੇ ਵਿੱਚ ਹੈਗੇ ਨੇ, ਲੋਕਾਂ ਦੇ ਸਾਹਮਣੇ ਲੋਕੀ ਜਾਣਦੇ ਨੇ ਕਿਹੜੇ ਕਿਹੜੇ ਮੁੱਦੇ ਟਾਏ, ਔਰ ਉਹਦਾ ਜਿਹੜਾ ਹੱਲ ਇਹਨਾਂ ਨੇ ਦਰਸਾਇਆ ਚਿੱਠੀ ਚ ਉਹਦੇ ਬਾਰੇ ਵੀ ਇਹ ਲੋਕਾਂ ਨੂੰ ਆਲਰੇਡੀ ਦੱਸ ਚੁੱਕੇ ਨੇ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਹ ਜੇ ਆਪਣੀ ਸਰਕਾਰ ਹੈ, ਮੁੱਖ ਮੰਤਰੀ ਆਪਣੇ ਹੈਗੇ ਨੇ, ਮੈਨੂੰ ਮੈਂ ਇਸ ਗੱਲ ਤੇ ਇਸ ਨਤੀਜੇ ਤੇ ਪਹੁੰਚਿਆ ਕਿ ਜਿਹੜੇ ਸਿੱਧੂ ਸਾਹਿਬ ਦੀ ਜੋ ਉਹਨਾਂ ਦੀ ਬਿਆਨਬਾਜ਼ੀ ਹੈ, ਜੋ ਉਹਨਾਂ ਦਾ ਟਵਿੱਟਰ ਤੇ ਬਿਆਨਬਾਜ਼ੀ ਹੈ, ਜੋ ਉਹ ਕੈਮਰੇ ਦੇ ਸਾਹਮਣੇ ਕਹਿੰਦੇ ਨੇ, ਜੋ ਚਿੱਠੀਆਂ ਲਿਖਦੇ ਨੇ, ਉਹਦੇ ਵਿੱਚ ਇਹ ਹੈ, ਇਹਨਾਂ ਨੂੰ ਲੱਗਦਾ ਹੈ ਵੀ ਕੰਮ ਜਿਹੜਾ ਹੈਗਾ ਉਹ ਸਰਕਾਰ ਕਰੇ, ਚੰਨੀ ਮੁੱਖ ਮੰਤਰੀ ਚੰਨੀ ਕਰਨ, ਪਰ ਕਰਨ ਮੇਰੀ ਮਰਜ਼ੀ ਦੇ ਮੁਤਾਬਕ। ਹੁਣ ਕੋਈ ਵੀ ਸਰਕਾਰ ਚਲਾਉਣ ਲਈ ਔਰ ਜਿਸ ਕਿਸਮ ਦੇ ਚੈਲੰਜ ਦਰਪੇਸ਼ ਨੇ ਚੰਨੀ ਸਰਕਾਰ ਨੂੰ, ਸਮਾਂ ਥੋੜਾ ਹੈਗਾ, ਔਰ ਜਿਹਨਾਂ ਗੱਲਾਂ ਕਰਕੇ ਇਹਨਾਂ ਨੇ ਆਪਣੇ ਪਿਛਲੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ ਗਿਆ ਹੈ, ਤਾਂ ਕੁਦਰਤੀ ਤੌਰ ਤੇ ਉਮੀਦਾਂ ਜਿਹੜੀਆਂ ਹੈਗੀਆਂ ਉਹ ਵੱਧ ਜਾਂਦੀਆਂ ਹੈਗੀਆਂ ਆਪਣੇ ਨਵੀਂ ਸਰਕਾਰ ਤੋਂ। ਉੱਥੇ ਜਾ ਕੇ ਲੋੜ ਬਣ ਜਾਂਦੀ ਹੈਗੀ ਹੈ ਕਿ ਜੋ ਵੀ ਸਲਾਹ ਹੈ, ਮਸ਼ਵਰਾ ਹੈ, ਹੱਲ ਹੈ, ਉਹ ਮੁੱਖ ਮੰਤਰੀ ਦੇ ਧਿਆਨ ਚ ਲਿਆਂਦਾ ਜਾਵੇ, ਸਿਰ ਨਾ ਸਿਰ ਜੋੜ ਕੇ, ਕਿਉਂਕਿ ਪਾਰਟੀ ਪ੍ਰਧਾਨ ਨੇ, ਪਾਰਟੀ ਔਰ ਸਰਕਾਰ ਦੋ ਵੱਖ ਵੱਖ ਚੀਜ਼ਾਂ ਨੇ, ਜਿਵੇਂ ਕਿ ਬਣਾ ਕੇ ਇਹ ਪੇਸ਼ ਕਰ ਰਹੇ ਨੇ ਕਿ ਕਾਂਗਰਸ ਦਾ ਪ੍ਰਧਾਨ ਅਲੱਗ ਚੀਜ਼ ਹੈ ਤੇ ਕਾਂਗਰਸ ਦਾ ਮੁੱਖ ਮੰਤਰੀ ਅਲੱਗ ਹੈ। ਹੁਣ ਜਿਹੜਾ ਹੱਲ ਇਹਨਾਂ ਨੇ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਕਿਹਾ ਕਰਨ ਲਈ, ਉਹ ਹੱਲ ਤਾਂ ਗਰਾਊਂਡ ਦੇ ਉੱਤੇ ਸਰਕਾਰ ਨੇ ਕਰਨਾ ਨਾ। ਸੋਨੀਆ ਗਾਂਧੀ ਨੇੜੇ ਬੈਠੀ ਹੈ ਜਾਂ ਬੀਬਾ ਆਪਣਾ ਸਰਦਾਰ ਮੁੱਖ ਮੰਤਰੀ ਚੰਨੀ ਇਹਨਾਂ ਦੇ ਕੋਲ ਨਜ਼ਦੀਕ ਬੈਠੇ ਨੇ, ਤਾਂ ਜੇ ਇਹਨਾਂ ਦੇ ਹੱਲ ਵਾਸਤੇ ਕਾਂਗਰਸ ਪ੍ਰਧਾਨ ਨੂੰ ਚਿੱਠੀ ਲਿਖਦੇ ਨੇ ਤਾਂ ਦੋ ਚੀਜ਼ਾਂ, ਇੱਕ ਤਾਂ ਹੈਗਾ ਕਿ ਉਹਨਾਂ ਨੂੰ ਚੰਨੀ ਸਰਕਾਰ ਤੇ ਭਰੋਸਾ ਨਹੀਂ, ਉਹਦੀ ਯੋਗਤਾ ਤੇ ਭਰੋਸਾ ਨਹੀਂ, ਜਾਂ ਫਿਰ ਹੈਗਾ ਕਿ ਇਹ ਉਹਨਾਂ ਨੂੰ ਕਹਿੰਦੇ ਉਹ ਇਹਨਾਂ ਦੀ ਗੱਲ ਨਹੀਂ ਮੰਨਦੇਗੇ। ਕੋਈ ਨਾ ਕੋਈ ਤਾਂ ਗੱਲ ਹੈਗੀ ਹੈ ਨਾ ਕਿ ਇਹਨਾਂ ਨੂੰ ਸੋਨੀਆ ਗਾਂਧੀ ਨੂੰ ਚਿੱਠੀ ਲਿਖਣੀ ਪਈ ਔਰ ਉਹ ਚਿੱਠੀ ਨੂੰ ਜਨਤਕ ਕਰਨਾ ਪਿਆ। ਤਾਂ ਇਸ ਕਰਕੇ ਮੈਨੂੰ ਇਹ ਲੱਗਦਾ ਹੈਗਾ ਕਿ ਇਹ ਜੋ ਕੁਝ ਵੀ ਹੋ ਰਿਹਾ ਹੈ, ਇਹ ਸਰਕਾਰ ਔਰ ਚੰਨੀ ਸਾਹਿਬ ਐ ਲੱਗਦਾ ਹੈ ਕਿ ਜਿਵੇਂ ਚਾਹੁੰਦੇ ਨਹੀਂ ਹੈਗੇ ਕਿ ਚੰਨੀ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਹੈ ਉਹ ਪੱਕੇ ਪੈਰੀ ਹੋਵੇ ਔਰ 2022 ਦੇ ਵਿੱਚ ਉਹੀ ਕਿਤੇ ਚਿਹਰਾ ਨਾ ਹੋਣ। ਪਰ ਵਿਲੀਅਮ ਜੀ ਇੱਥੇ ਇਹ ਵੀ ਹੈ ਨਾ ਕਿ ਮੈਂ ਜਿਵੇਂ ਗੱਲ ਕੀਤੀ ਸੀ ਕਿ ਜਿਹੜੇ ਮੁੱਦੇ ਜਿਹਨਾਂ ਨੂੰ ਲੈ ਕੇ ਕੈਪਟਨ ਸਾਹਿਬ ਦੇ ਨਾਲ 36 ਦਾ ਅੰਕੜਾ ਰਿਹਾ, ਉਹੀ ਮੁੱਦੇ ਅੱਜ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੀ ਪਹਿਲਾਂ ਪੜ੍ਹੇ ਹੋਣੇ ਕਿ ਹਾਈਕਮਾਨ ਨੇ ਆਹ ਭੇਜੇ ਨੇ ਕੈਪਟਨ ਸਾਹਿਬ ਨੂੰ, ਉਹ ਹੱਲ ਨਹੀਂ ਕੱਢਦੇ, ਹੱਲ ਇਹ ਵੀ ਨਹੀਂ ਕੱਢਦੇ। ਕੀ ਇਹਨਾਂ ਮੁੱਦਿਆਂ ਦਾ ਹੱਲ ਫੌਰੀ ਨਹੀਂ ਕੀਤਾ ਜਾ ਸਕਦਾ? ਸਰਕਾਰ ਦੀਆਂ ਤਾਕਤਾਂ ਉਹਨਾਂ ਦੇ ਹੱਥ ਵਿੱਚ ਨੇ, ਕਿਉਂ ਨਹੀਂ ਕੀਤਾ ਜਾ ਰਿਹਾ? ਕਿਉਂ ਵਾਰ ਵਾਰ ਉਹਨਾਂ ਮੁੱਦਿਆਂ ਨੂੰ ਲਟਕਾਇਆ ਜਾ ਰਿਹਾ? ਕਿਉਂ ਨਿੱਕੇ ਨਿੱਕੇ ਜਾਂ ਕਹਿ ਲਓ ਲਕੀਰਾਂ ਵਾਲੇ ਕੰਮ ਕਰਕੇ ਤੁਸੀਂ ਆਪਣੇ ਉਹਨਾਂ ਮੁੱਦਿਆਂ ਤੋਂ ਧਿਆਨ ਇਧਰਲੇ ਪਾਸੇ ਲਿਆ ਰਹੇ ਹੋ, ਜਾਂ ਫਿਰ ਨਵਜੋਤ ਸਿੱਧੂ ਦੇ ਮੁੱਦੇ ਜਿਹੜੇ ਉਹਨਾਂ ਨੇ ਉਹ ਵਾਰ ਰਹੇ ਨੇ, ਲੋਕਾਂ ਦੇ ਵੀ ਨੇ। ਜਦੋਂ ਮਾਫੀਏ ਰਾਜ ਦੀ ਗੱਲ ਹੁੰਦੀ ਹੈ, ਛੋਟੇ ਮੋਟੇ ਕੰਮ ਤਾਂ ਹੁੰਦੇ ਰਹਿਣਗੇ, ਗੱਲ ਤਾਂ ਮਾਫੀਆ ਰਾਜ ਦੀ ਹੈ, ਜਿਹੜੀਆਂ ਜੜ੍ਹਾਂ ਫੈਲੀਆਂ ਭ੍ਰਿਸ਼ਟ ਤੰਤਰ ਦੀਆਂ ਫੈਲੀਆਂ ਉੱਪਰੋਂ ਲੈ ਕੇ ਨੀਚੇ ਤੱਕ। ਮੈਂ ਉਸੇ ਗੱਲ ਤੇ ਆ ਰਿਹਾ, ਕਿਉਂਕਿ ਇਹ ਗੱਲ ਜਿਹੜੀ ਮੈਂ ਇਸ ਕਰਕੇ ਵੀ ਨਹੀਂ ਕੀਤੀ ਕਿ ਇਹ ਲੋਕਾਂ ਨੂੰ ਪਤਾ ਹੈ ਹੁਣ ਤੀਕਰ, ਠੀਕ ਹੈ ਜੀ, ਇਹਦੇ ਬਾਰੇ ਵੀ ਕੀ ਹੋ ਰਿਹਾ ਹੈ ਤੇ ਕੀ ਹੋਣਾ ਚਾਹੀਦਾ ਹੈਗਾ, ਖਾਸ ਕਰਕੇ ਕੀ ਹੋ ਰਿਹਾ। ਜਦੋਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਬਣਾ ਦੇ ਉੱਤੇ ਗੱਦੀਓਂ ਲਾਉਂਦੇ ਹੈਗੇ ਹੋ ਕਿ ਬਈ ਉਹਨਾਂ ਨੇ ਉਹਨਾਂ ਨੁਕਤਿਆਂ ਤੇ ਕੰਮ ਨਹੀਂ ਕੀਤਾ ਜਿਹੜੇ ਨੁਕਤੇ ਇਹਨਾਂ ਨੇ ਚਿੱਠੀ ਦੇ ਵਿੱਚ ਵੀ ਉਭਾਰੇ ਹੈਗੇ ਨੇ, ਤਾਂ ਉਸ ਤੋਂ ਬਾਅਦ ਮੈਂ ਪਹਿਲਾਂ ਅਰਜ਼ ਕੀਤੀ ਸੀ ਕਿ ਬਈ ਹੁਣ ਨਵੇਂ ਮੁੱਖ ਮੰਤਰੀ ਆ, ਔਰ ਉਹ ਮੁੱਖ ਮੰਤਰੀ ਸਰਦਾਰ ਨਵਜੋਤ ਸਿੰਘ ਸਿੱਧੂ ਹੈ, ਇਹਨਾਂ ਦੀ ਪਸੰਦ ਦੇ ਨੇ ਉਹ ਜਦੋਂ ਮੁੱਖ ਮੰਤਰੀ ਬਣੇ ਤਾਂ ਦੇਖਿਆ ਕਿ ਉਹਨਾਂ ਦੇ ਨਾਲ ਇਹ ਕਿਵੇਂ ਅੰਮ੍ਰਿਤਸਰ ਗਏ, ਦਿੱਲੀ ਗਏ, ਨਾਲ ਲੈ ਕੇ ਗਏ। ਤਾਂ ਮੈਂ ਇਹੀ ਗੱਲ ਕਹਿ ਰਿਹਾ ਹੈ ਕਿ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹੀਦੀ ਹੈ, ਇਹ ਗੱਲ ਤੇ ਇਹਨਾਂ ਨੂੰ ਆਪਣਾ ਦਿਮਾਗੀ ਕਸਰਤ ਕਰਨੀ ਚਾਹੀਦੀ ਹੈ ਕਿ ਵੀ ਕਿਵੇਂ ਕਾਨੂੰਨ ਦੇ ਦਾਇਰੇ ਚ ਰਹਿ ਕੇ ਤੁਸੀਂ ਇਹਨਾਂ ਮਸਲਿਆਂ ਦੇ ਹੱਲ ਕਰ ਸਕਦੇ ਹੋ। ਯਾਦ ਤਾਂ ਇਹ ਹੈਗਾ ਕਿ ਇਹਨਾਂ ਨੂੰ ਨਵਜੋਤ ਸਿੰਘ ਸਿੱਧੂ ਨੂੰ ਐਂ ਲੱਗਦਾ ਵੀ ਇਹ ਕੰਮ ਹੋਣੇ ਨੀ ਗੇ, ਸਮਾਂ ਬਹੁਤ ਥੋੜਾ ਹੈ। ਤਾਂ ਇਹ ਪਹਿਲਾਂ ਹੀ ਆਪਣਾ ਪਿੰਡ ਛਡਾ ਰਹੇ ਨੇ ਉਹਨਾਂ ਤੋਂ ਕਿ ਬਈ ਛਡਾ ਰਹੇ ਨੇ ਕਿ ਬਈ ਮੈਂ ਤਾਂ ਬਾਅਦ ਚ ਕੱਲ ਨੂੰ 2022 ਇਲੈਕਸ਼ਨ ਮੈਂ ਘੱਟੋ ਘੱਟ ਇਹ ਕਹਿ ਸਕਾਂ ਦੇਖੋ ਮੈਂ ਤਾਂ ਕਹਿੰਦਾ ਰਿਹਾ ਸੀ, ਇਹਨਾਂ ਨੇ ਨੀ ਕੀਤਾ। ਇਹ ਜ਼ਿੰਮੇਵਾਰੀ ਤੋਂ ਭੱਜਣ ਵਾਲੀ ਗੱਲ ਹੈ। ਜਿਹੜਾ ਸੀਜ਼ਨਡ ਲੀਡਰ ਹੁੰਦਾ ਹੈਗਾ, ਜਿਹੜਾ ਪਾਰਟੀ ਦੇ ਹਿੱਤਾਂ ਬਾਰੇ ਸੋਚਦਾ ਹੈਗਾ, ਉਹ ਹੱਲ ਲੱਭਣ ਵੱਲ ਜ਼ਿਆਦਾ, ਇਹ ਪੋਜ਼ਿਟਿਵ ਇੱਕ ਸੋਚ ਹੁੰਦੀ, ਸਕਾਰਾਤਮਕ ਸੋਚ ਹੈ ਕਿ ਉਹਦੇ ਹੱਲ ਸੁਝਾਏ ਜਾਣ ਕਿਵੇਂ ਘੱਟ ਤੋਂ ਘੱਟ। ਜੇ ਸਿੱਧੂ ਸਾਹਿਬ ਇਹ ਕਹਿੰਦੇ ਹੈਗੇ ਹੈ ਕਿ ਬਈ ਆਹ ਸਮੱਸਿਆ ਹੈਗੀ ਐ ਹੋ ਰਿਹਾ, ਤੇ ਸਿੱਧੂ ਸਾਹਿਬ ਕੋਲੇ ਹੱਲ ਵੀ ਹੋਣਾ ਚਾਹੀਦਾ। ਇਹ ਥੋੜੀ ਨਾ ਹੁੰਦਾ ਕਿ ਬਈ ਤੁਸੀਂ ਸਮੱਸਿਆ ਤਾਂ ਦੱਸ ਦਿਓ ਤੇ ਹੱਲ ਪਤਾ ਨੀ ਕਿਵੇਂ ਹੋਣਾ। ਤਾਂ ਇਸ ਕਰਕੇ, ਕਿਉਂਕਿ ਹੁਣ ਤੁਹਾਡੇ ਕੋਲੇ ਪਾਵਰ ਹੈ, ਸਰਕਾਰੀ ਤੰਤਰ ਹੈ, ਸਾਰਾ ਕੁਛ ਹੈ,
ਔਰ ਮੁੱਖ ਮੰਤਰੀ ਤੁਹਾਨੂੰ ਕਿਤੇ ਤੁਹਾਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਜੀ ਕੈਪਟਨ ਸਾਹਿਬ ਬਾਦਲਾਂ ਨਾਲ ਰਲੇ ਹੋਏ ਇਸ ਕਰਕੇ ਨਹੀਂ ਕਰ ਰਹੇ ਤਾਂ ਇਹ ਤੁਹਾਡੇ ਕੋਲੇ ਐਕਸਕਿਊਜ਼ ਨਹੀਂ ਹੈਗਾ ਗਾ ਹੁਣ ਉੱਥੇ ਸਿੱਧੂ ਸਾਹਿਬ ਦੀ ਵੀ ਜਵਾਬਦੇਹੀ ਹੋਵੇਗੀ ਲੋਕਾਂ ਨੂੰ ਭਲੀ ਭਾਂਤ ਪਤਾ ਅਸੀਂ ਲੋਕਾਂ ਨਾਲ ਗੱਲਾਂ ਕਰਦੇ ਹਾਂ ਤਾਂ ਲੋਕੀ ਇਹੀ ਕਹਿੰਦੇ ਹੈਗੇ ਆ ਕਹਿਣਾ ਸ਼ੁਰੂ ਕਰਤਾ ਵੀ ਜਿਹੜੇ ਕੰਮਾਂ ਕਰਕੇ ਕੈਪਟਨ ਨੂੰ ਲਾਇਆ ਸੀਗਾ ਤੇ ਉਹ ਹੁਣ ਆਪ ਕਿਉਂ ਨਹੀਂ ਕਰਦੇ ਬਿਲਕੁਲ ਬਿਲਕੁਲ ਇੱਥੇ ਇੱਥੇ ਇਹ ਵੀ ਹੈ ਨਾ ਨਵਜੋਤ ਸਿੱਧੂ ਹਰ ਵਾਰ ਇਹ ਗੱਲ ਕਹਿ ਰਹੇ ਨੇ ਕਿ ਸਮਝੌਤਾ ਨਹੀਂ ਕੀਤਾ ਜਾਏਗਾ ਮੁੱਦਿਆਂ ਨੂੰ ਲੈ ਕੇ ਪੰਜਾਬ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਦੇ ਪ੍ਰਤੀ ਪਰ ਉਹ ਕਹਿੰਦੇ ਨੇ ਕਿ ਮੈਂ ਪੰਜਾਬ ਦੇ ਪ੍ਰਤੀ ਜਿਹੜੀ ਉਹ ਵਫਾਦਾਰੀ ਕਰਨੀ ਹੈ ਪੰਜਾਬ ਪ੍ਰਤੀ ਸੋਚਣਾ ਪਾਰਟੀ ਤੋਂ ਉੱਪਰ ਹੋ ਕੇ ਗੱਲ ਤਾਂ ਸਿਰਫ ਇਹ ਆ ਕਿ ਮੁੱਦਿਆਂ ਦਾ ਹੱਲ ਹੋਵੇ ਇਹਨਾਂ ਸਾਰਿਆਂ ਨੂੰ ਹੁਣ ਜੇ ਆਪਾਂ ਇਹਨਾਂ ਮੁੱਦਿਆਂ ਦੇ ਵਿਚਾਲੇ ਨਵਜੋਤ ਸਿੱਧੂ ਦੀ ਸ਼ਖਸੀਅਤ ਨੂੰ ਦੇਖੀਏ ਪ੍ਰਭਾਵ ਨੂੰ ਦੇਖੀਏ 2022 ਆਉਂਦੇ ਆਉਂਦੇ ਬਹੁਤ ਕੁਝ ਇਹੋ ਜਿਹਾ ਜਿਹੜਾ ਬਦਲਣਾ ਜਿਵੇਂ ਸਿੱਧੂ ਸਾਹਿਬ ਨੇ ਅਖੀਰ ਦੇ ਵਿੱਚ ਕਿਹਾ ਹੋਇਆ ਕਿ ਇੱਕ ਆਖਰੀ ਹੰਭਲਾ ਹੋਏਗਾ ਕੀ ਨਵਜੋਤ ਸਿੰਘ ਸਿੱਧੂ ਇਸ ਹੰਭਲੇ ਦੇ ਵਿੱਚੋਂ ਨਿਤਰ ਕੇ ਸਾਹਮਣੇ ਆਉਣਗੇ ਕੀ ਉਹ ਆਪਣੀ ਸਿਆਸਤ ਸ਼ੁਰੂ ਕਰ ਲੈਣਗੇ ਭਾਵ ਕਿ ਆਪਣੀ ਕੋਈ ਨਵੀਂ ਪਾਰਟੀ ਕਾਂਗਰਸ ਤੋਂ ਬਾਹਰ ਆ ਕੇ ਕਿਉਂਕਿ ਇੱਥੇ ਕਿੰਨੀ ਵਾਰ ਹੋ ਗਿਆ ਕਿ ਮੱਥਾ ਮਾਰਨ ਵਾਲੀ ਗੱਲ ਹੋ ਗਈ ਕਿ ਪਾਰਟੀ ਉੱਥੇ ਦੀ ਉੱਥੇ ਆ ਮੁੱਖ ਮੰਤਰੀ ਵੀ ਬਦਲ ਗਿਆ ਪ੍ਰਧਾਨਗੀ ਵੀ ਮਿਲ ਗਈ ਪ੍ਰਧਾਨਗੀ ਚਲੀ ਵੀ ਗਈ ਪ੍ਰਧਾਨਗੀ ਫੇਰ ਸੰਭਾਲ ਲਈ ਸਾਰਾ ਕੁਝ ਉੱਥੇ ਦਾ ਉੱਥੇ ਖੜਿਆ ਤੁਸੀਂ ਇਹਦੇ ਵਿੱਚ ਨਵਜੋਤ ਸਿੱਧੂ ਦੀ ਸ਼ਖਸੀਅਤ ਨੂੰ ਕਿੱਦਾਂ ਦੇਖਦੇ ਹੋ ਮੈਂ ਇਕੱਲਾ ਹੀ ਨਹੀਂ ਦੇਖ ਰਿਹਾ ਹੈਗਾ ਸਾਰੇ ਲੋਕ ਹੀ ਦੇਖ ਰਹੇ ਨੇ ਉਹ ਸ਼ਖਸੀਅਤ ਇਹਨਾਂ ਦੀ ਜਿਹੜੀ ਰਾਜਨੀਤਿਕ ਲੀਡਰ ਦੀ ਹੁੰਦੀ ਹੈਗੀ ਹੈ ਜਿੱਥੇ ਕਿ ਸਾਡਾ ਜਿਸ ਕਿਸਮ ਦੀ ਰਾਜਨੀਤੀ ਜਿਸ ਕਿਸਮ ਦੀ ਸਮਾਜਿਕ ਬਣਤਰ ਹੈ ਸਾਡੀ ਸੁਖਜਿੰਦਰ ਜੀ ਉੱਥੇ ਅਲੱਗ ਅਲੱਗ ਸਮੂਹ ਨੇ ਔਰ ਉਹਨਾਂ ਸਮੂਹਾਂ ਦੇ ਉਹ ਚਾਹੇ ਉਹ ਉਸੇ ਫਿਰਕੇ ਤੇ ਆਧਾਰਿਤ ਨੇ ਚਾਹੇ ਉਹ ਆਰਥਿਕ ਤੌਰ ਤੇ ਅਲੱਗ ਨੇ ਚਾਹੇ ਉਹ ਕਾਸਟ ਦੇ ਜਾਤ ਦੇ ਤੌਰ ਤੇ ਅਲੱਗ ਨੇ ਤਾਂ ਇੱਕ ਜਿਹੜਾ ਹੈ ਇਹਨਾਂ ਇਹਨਾਂ ਹਾਲਾਤਾਂ ਚ ਇੱਕ ਜਿਹੜਾ ਲੀਡਰ ਹੈ ਸਫਲ ਲੀਡਰ ਉਹਨੂੰ ਮੰਨਿਆ ਜਾਂਦਾ ਹੈ ਕਿ ਉਹ ਸਾਰਿਆਂ ਦੇ ਹਿੱਤਾਂ ਨੂੰ ਧਿਆਨ ਚ ਰੱਖ ਕੇ ਇੱਕ ਬੈਲੈਂਸਿੰਗ ਐਕਟ ਕਰੇ ਜਿਹਦੇ ਚ ਸਾਰਿਆਂ ਦੇ ਹਿੱਤ ਜਿਹੜੇ ਹੈ ਉਹ ਪੂਰੇ ਕੀਤੇ ਜਾ ਸਕਣ ਘੱਟ ਕੀਤੇ ਜਾਣ ਵੱਧ ਕੀਤੇ ਜਾਣ ਸਕਣ ਲੇਕਿਨ ਉਹ ਕੀਤੇ ਜਾਣ ਜਿਹੜਾ ਸਿੱਧੂ ਸਾਹਿਬ ਦਾ ਹੈਗਾ ਨਾ ਦੀ ਸ਼ਖਸੀਅਤ ਜਿਹੜੀ ਹੈ ਤੁਸੀਂ ਬਿਲਕੁਲ ਠੀਕ ਹੋਇਆ ਕਿ ਵੀ ਇਹਨਾਂ ਦੀ ਰਾਜਨੀਤਿਕ ਸਮਝ ਇਹਨਾਂ ਦੀ ਰਾਜਨੀਤਿਕ ਕੁਸ਼ਲਤਾ ਇਹਨਾਂ ਦਾ ਰਾਜਨੀਤਿਕ ਵਿਹਾਰ ਜਿਹੜਾ ਹੈਗਾ ਉਹ ਡਿਪੈਂਡ ਕਰਦਾ ਹੈਗਾ ਕਿ ਵੀ ਇਹ ਖੁਦ ਇਹਨਾਂ ਦਾ ਸੁਭਾਅ ਕੀ ਹੈ ਬੰਦਾ ਬੜਾ ਔਖਾ ਹੁੰਦਾ ਆਪਣੇ ਸੁਭਾਅ ਜਿਹੜੇ ਗੁਣ ਲੈ ਕੇ ਪੈਦਾ ਹੋਇਆ ਜਿਹੜੇ ਔਗਣ ਲੈ ਕੇ ਪੈਦਾ ਉਹਨਾਂ ਦੇ ਵਿਰੁੱਧ ਜਾਣਾ ਆਦਮੀ ਦਾ ਵਿਹਾਰ ਹੀ ਜਿਹੜਾ ਹੈਗਾ ਉਹਦੇ ਤੇ ਨਿਰਭਰ ਕਰਦਾ ਹੈਗਾ ਸਿੱਧੂ ਸਾਹਿਬ ਦਾ ਜਿਹੜਾ ਵਿਹਾਰ ਹੈਗਾ ਉਹ ਰਾਜਨੀਤਿਕ ਲੀਡਰ ਵਾਲਾ ਨਹੀਂ ਹੈਗਾ ਗਾ ਇਹਨਾਂ ਦੇ ਵਿਹਾਰ ਦੇ ਵਿੱਚ ਮੈਂ ਜਿਹੜੀ ਹੈਗੀ ਹੈ ਇਹ ਆਪਣੇ ਹੁਣ ਦੇਖੋ ਇਹ ਜਿਹੜਾ ਬੰਦਾ ਕਵੇ ਕਿ ਬਈ ਮੈਂ ਪੰਜਾਬ ਦੇ ਮੁੱਦੇ ਮੇਰੇ ਮੁੱਦੇ ਜੋ ਮੈਂ ਕਹਿੰਦਾ ਉਹ ਪੰਜਾਬ ਦੇ ਮੁੱਦੇ ਜਿਹੜੇ ਹੈਗੇ ਆ ਪੰਜਾਬ ਬਾਰੇ ਸੋਚਦਾ ਹੈਗਾ ਉਹ ਪੰਜਾਬ ਬਾਰੇ ਤਾਂ ਮੈਂ ਵੀ ਸੋਚਦਾ ਪਰ ਮੈਂ ਰਾਜਨੀਤਿਕ ਲੀਡਰ ਨਹੀਂ ਹੈਗਾ ਮੇਰੇ ਕੋਲ ਉਹ ਪਾਵਰ ਨਹੀਂ ਹੈਗੀ ਮੇਰੇ ਕੋਲ ਸਮਰੱਥਾ ਨਹੀਂ ਹੈਗੀ ਠੀਕ ਹੈ ਉਹਦੇ ਪੰਜਾਬ ਬਾਰੇ ਤਾਂ ਤੁਸੀਂ ਵੀ ਸੋਚਦੇ ਹੋ ਲੇਕਿਨ ਤੁਹਾਡਾ ਕੰਮ ਨਹੀਂ ਹੈਗਾ ਉਹ ਤੇ ਬਈ ਜੇ ਤੁਸੀਂ ਪੰਜਾਬ ਬਾਰੇ ਸੋਚਣਾ ਹੈ ਔਰ ਇਹਦਾ ਜਿਹੜੀਆਂ ਸਮੱਸਿਆਵਾਂ ਦਾ ਹੱਲ ਹੈ ਇਹ ਰਾਜਨੀਤੀ ਨੇ ਕਰਨਾ ਹੈਗਾ ਪੋਲੀਟਿਕਸ ਨੇ ਫਾਈਨਲ ਡਿਸੀਜਨ ਪੋਲੀਟਿਕਸ ਨੇ ਲੈਣਾ ਹੁੰਦਾ ਹਰ ਪਾਸੇ ਤੇ ਹੁਣ ਜਦੋਂ ਤੁਹਾਡੀ ਆਪਣੀ ਸਰਕਾਰ ਹੈ ਤੇ ਤੁਸੀਂ ਉੱਥੇ ਆਪਣੇ ਆਪ ਨੂੰ ਇੱਕ ਪਾਰਟੀ ਮੈਨ ਦੇ ਤੌਰ ਤੇ ਕਿਉਂ ਨਹੀਂ ਲੈਂਦੇ ਗੇ ਤੁਸੀਂ ਪਾਰਟੀ ਜਿਹੜੇ ਦੇਖੋ ਇੱਕ ਜਿਹੜਾ ਪ੍ਰਧਾਨ ਹੁੰਦਾ ਨਾ ਕਿਸੇ ਵੀ ਪਾਰਟੀ ਦਾ ਸੂਬੇ ਦਾ ਪ੍ਰਧਾਨ ਹੋਵੇ ਕੌਮੀ ਉਹਦਾ ਜਿਹੜਾ ਕੰਮ ਹੁੰਦਾ ਹੈਗਾ ਉਹ ਹੁੰਦਾ ਹੈਗਾ ਕਿ ਆਪਣੀ ਪਾਰਟੀ ਦੀ ਸਰਕਾਰ ਤੇ ਪਾਰਟੀ ਦੇ ਵਿਚਾਲੇ ਪੁਲ ਦਾ ਕੰਮ ਕਰਨਾ ਲੇਕਿਨ ਸਿੱਧੂ ਸਾਹਿਬ ਤਾਂ ਉਹ ਪੁਲ ਨੂੰ ਸਾੜਨ ਵਾਲਾ ਕੰਮ ਕਰੀ ਜਾਂਦੇ ਹੈਗੇ ਵੀ ਉਧਰੋਂ ਇੱਧਰ ਨਾ ਜਾ ਉਧਰੋਂ ਉੱਧਰ ਨਾ ਜਾ ਸਕਣ ਤਾਂ ਇਹ ਮੈਨੂੰ ਲੱਗਦਾ ਹੈ ਕਿ ਇਹਨਾਂ ਦੇ ਸੁਭਾਅ ਚ ਜਿਹੜੀ ਹੈਗੀ ਨਾ ਇੱਕ ਇਕੱਲੇ ਤੁਰਨ ਵਾਲੀ ਗੱਲ ਇਹ ਮਾਰਕੇਬਾਜ਼ੀ ਕਹਿੰਦੇ ਇਹਨੂੰ ਰਾਜਨੀਤੀ ਚ ਇਹ ਰਾਜਨੀਤੀ ਨਹੀਂ ਹੈਗੀ ਜਿਹੜੀਆਂ ਸਾਡੇ ਕੋਲੇ ਮੌਜੂਦਾ ਪਰਿਸਥਿਤੀਆਂ ਹੈ ਜਿਸ ਤਰ੍ਹਾਂ ਦਾ ਸਮਾਜਿਕ ਤਾਣਾ ਵਾਣਾ ਹੈਗਾ ਜਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਅਸੀਂ ਨਾਲ ਦਰਪੇਸ਼ ਹੈਗੇ ਹੈ ਉੱਥੇ ਤੁਹਾਨੂੰ ਬੜੇ ਇੱਕ ਸਬਰ ਸੰਤੋਖ ਔਰ ਇੱਕ ਦੂਰ ਦ੍ਰਿਸ਼ਟੀ ਵਾਲੇ ਰਾਜਨੀਤਿਕ ਲੀਡਰ ਦੇ ਨੇਤਾ ਦੇ ਤੌਰ ਤੇ ਤੁਹਾਡੇ ਅੰਦਰ ਗੁਣ ਹੋਣਾ ਚਾਹੀਦਾ ਜੇ ਨਹੀਂ ਹੈਗਾ ਤਾਂ ਤੁਹਾਨੂੰ ਮੌਕਾ ਮਿਲਿਆ ਉਹਨੂੰ ਡਿਵੈਲਪ ਕਰਨਾ ਚਾਹੀਦਾ ਹੈਗਾ ਤਾਂ ਕੱਲੇ ਰਹਿ ਕੇ ਤੁਸੀਂ ਕੁਛ ਸਿੱਧੂ ਵਿਲੀਅਮ ਜੀ ਇਹ ਗੱਲ ਕਹਿੰਦੇ ਨੇ ਕਿ ਮੈਂ ਸਾਹਮਣੇ ਬਹਿ ਕੇ ਦੇਖ ਨਹੀਂ ਸਕਦਾ ਹਿੱਤਾਂ ਨਾਲ ਸਮਝੌਤਾ ਕੋਈ ਨੀ ਹਿੱਤ ਸਿਰਫ ਪੰਜਾਬ ਦੇ ਨਹੀਂ ਹਿੱਤਾਂ ਨਾਲ ਸਮਝੌਤਾ ਜੇ ਕੋਈ ਨੀ ਸਾਹਮਣੇ ਬਹਿ ਕੇ ਦੇਖ ਨਹੀਂ ਸਕਦਾ ਤੇ ਓਨੇ ਕੁ ਬੇਵਸਥਾ ਸੀ ਵੀ ਓਨੇ ਕੁ ਤਾਂ ਬੇਵਸ ਪੰਜਾਬ ਦੇ ਲੋਕ ਵੀ ਮਹਿਸੂਸ ਕਰਦੇ ਨੇ ਆਪਦੇ ਆਪ ਨੂੰ
ਪਰ ਇਹਨਾਂ ਕੋਲੇ ਤਾਂ ਬੇਵਸੀ ਦਾ ਇਲਾਜ ਹੈਗਾ, ਇਹਨਾਂ ਕੋਲੇ ਤਾਂ ਅਹੁਦਾ ਹੈਗਾ, ਇਹਨਾਂ ਕੋਲੇ ਤਾਂ ਆਪਣੀ ਸਰਕਾਰ ਦੀ ਕਮਾਨ ਹੈਗੀ ਹੈ, ਇਹਨਾਂ ਕੋਲੇ ਤਾਂ ਇੰਨੀ ਪਹੁੰਚ ਹੈਗੀ ਹੈ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਆਪਣੇ ਮੁਤਾਬਕ ਜਿਹੜਾ ਹੈ ਉਹ ਚਲਾ ਸਕਦੇ ਨੇ। ਮੁੱਖ ਆਪਣੇ ਮੁਤਾਬਕ ਦਾ ਮਤਲਬ ਹੈ ਕਿ ਜਿਹੜੀ ਚੀਜ਼ ਹੋ ਸਕਣ ਵਾਲੀ ਹੈਗੀ ਹੈ, ਠੀਕ ਹੈ ਨਾ ਜੀ, ਕਾਨੂੰਨੀ ਦਾਇਰੇ ਤੋਂ ਤਾਂ ਬਾਹਰ ਤੁਸੀਂ ਜਾ ਨਹੀਂ ਸਕਦੇ ਗੇ, ਠੀਕ ਹੈ। ਤਾਂ ਇਸ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਜਿਹੜੀ ਉਹ ਇੱਕ ਪ੍ਰੌੜਤਾ ਪ੍ਰੌੜ ਇੱਕ ਲੀਡਰ ਜਿਹੜਾ ਹੁੰਦਾ, ਇੱਕ ਮਚਿਓਰ ਲੀਡਰ ਹੈ, ਉਹ ਮੇਰਾ ਖਿਆਲ ਹੈ ਕਿ ਹਾਲੇ ਤੱਕ ਡਿਵੈਲਪ ਨਹੀਂ ਕਰ ਸਕੇ। ਇੱਕ ਇਹਨਾਂ ਦੀ ਇਕੱਲੇ ਰਹਿਣ ਵਾਲੀ ਜਿਹੜੀ ਹੈਗੀ ਨਾ ਦਾ ਸੁਭਾਅ ਹੈਗਾ, ਇਹ ਇਹਨਾਂ ਨੂੰ ਕਿਸੇ ਵੀ ਪਾਰਟੀ ਚ ਕਿ ਮੈਂ ਨਹੀਂ ਕਰ ਸਕਦਾ, ਮੈਂ ਸਭ ਤੋਂ ਇਮਾਨਦਾਰ, ਉਹ ਵੀ ਮੈਂ ਵੀ ਇਮਾਨਦਾਰ ਹਾਂ, ਮੇਰੇ ਮੈਂ ਕਹਿੰਦਾ ਮੈਂ ਇਮਾਨਦਾਰ ਹਾਂ, ਇਮਾਨਦਾਰ ਕਿਹੜਾ ਨਹੀਂ ਹੈਗਾ। ਲੇਕਿਨ ਤੁਸੀਂ ਇਹ ਕਹਿਣਾ ਕਿ ਵੀ ਜੀ ਮੈਂ ਇਕੱਲਾ ਇਮਾਨਦਾਰ ਹੈਗਾ, ਔਰ ਇਹੀ ਵਜ੍ਹਾ ਹੈਗੀ ਹੈ ਕਿ ਇਹ ਪਿਛਲੀਆਂ ਪਾਰਟੀਆਂ ਜਿੱਥੇ ਰਹੇ ਨੇ ਉੱਥੇ ਵੀ ਇਹਨਾਂ ਦੀ ਸਮਾਈ ਜਿਹੜੀ ਹੈ ਉਹ ਨਹੀਂ ਹੋ ਸਕੀ। ਕਿਤੇ ਨਾ ਕਿਤੇ ਤੁਹਾਨੂੰ ਇੱਕ ਦੂਰਦ੍ਰਿਸ਼ਟੀ ਨਾਲ ਆਪਣੇ ਸੰਤੁਲਨ ਦੇ ਨਾਲ ਇਹ ਦੇਖਣਾ ਪਏਗਾ। ਰਾਜਨੀਤੀ ਵਿੱਚ ਹੁੰਦਾ ਕਿ 2 steps forward 1 step backward, ਇਹ ਕਰਨਾ ਪੈਂਦਾ ਹੈਗਾ, ਇਹ ਲੈਣਾ ਪੈਂਦਾ ਹੈਗਾ। ਲੇਕਿਨ ਜੇ ਤੁਸੀਂ ਕਹੋ ਕਿ ਜੜ ਹੀ ਹੋ ਜਾਓ ਕਿ ਨਹੀਂ ਜੀ ਮੈਂ ਤਾਂ ਐਂ ਤੇ ਐਂ ਹੋਊਗਾ, ਉਹ ਕੰਮ ਨਹੀਂ ਚੱਲਦਾ। ਉਹੋ ਜਿਹੇ ਕੰਮ, ਉਹੋ ਜਿਹੀ ਸੋਚ, ਉਹੋ ਜਿਹਾ ਵਿਹਾਰ, ਉਹੋ ਜਿਹਾ ਸੁਭਾਅ ਤਾਂ ਸੁਰਿੰਦਰ ਜੀ ਪਰਿਵਾਰ 'ਚ ਵੀ ਨਹੀਂ ਚੱਲਦਾ ਹੈਗਾ, ਇੱਥੇ ਤਾਂ ਪਾਰਟੀ ਹੈ। ਹੁਣ ਮੈਂ ਜਰਨਲਿਸਟ ਹੈਗਾ, ਤੁਸੀਂ ਜਰਨਲਿਸਟ ਹੈਗੇ ਹੋ, ਮੈਨੂੰ ਮੇਰਾ ਪਤਾ ਲੱਗਦਾ, ਮੈਨੂੰ ਪਾਰਟੀ ਦੇ ਕਾਂਗਰਸ ਦੇ ਲੋਕ ਜਿਹੜੇ ਹੈਗੇ ਆ, ਅਹੁਦੇਦਾਰ ਹੈਗੇ ਆ ਜ਼ਿਲ੍ਹਾ ਪੱਧਰ ਦੇ ਉੱਤੇ, ਜਾਂ ਈਵਨ MLA ਵੀ ਹੈ ਕਈ ਜਿਹੜੇ, ਉਹ ਤਾਂ ਦੇਖੋ ਚੜ੍ਹਦੇ ਸੂਰਜ ਨੂੰ ਸਲਾਮ ਹੈ। ਲੇਕਿਨ ਜੇ ਕਹੋ ਵੀ ਅੰਦਰ ਖਾਤੇ ਲੋਕਾਂ ਦਾ ਕੋਈ ਬੜਾ ਵਧੀਆ ਇਹਨਾਂ ਦੇ ਬਾਰੇ ਉਹ ਨਹੀਂ ਹੈਗਾ ਗਾ, ਖਾਸ ਕਰਕੇ ਇਹਨਾਂ ਦਾ ਵਿਹਾਰ ਜਿਹੜਾ ਹੈਗਾ ਨਾ ਕਿ ਵੀ ਹੁਣੇ ਤੋਲਾ ਤੇ ਹੁਣੇ ਮਾਸਾ ਜਿਹੜਾ ਹੈਗਾ, ਹੁਣ ਕਾਂਗਰਸ ਦਾ ਹੁਣ ਅਸਤੀਫਾ ਦੇ ਤਾ, ਜੇ ਅਸਤੀਫਾ ਦਿੱਤਾ ਤਾਂ ਕੀ ਗੱਲ, ਬਿਨਾਂ ਸੋਚੇ ਸਮਝੇ ਦੇ ਤਾ ਸੀਗਾ ਤੁਸੀਂ, ਜੇ ਅਸਤੀਫਾ ਦਿੱਤਾ, ਜੇ ਤੁਸੀਂ ਇੰਨੇ ਹੀ ਮਤਲਬ ਵੀ ਆਪਣੇ ਆਪਣੇ ਹਰ ਕਦਮ ਹਰ ਡਿਸੀਜਨ ਤੇ ਦ੍ਰਿੜ ਰਹਿਣ ਵਾਲੇ ਤੁਹਾਡਾ ਵਿਅਕਤੀਤਵ ਹੈ, ਤੇ ਫਿਰ ਇਹਦੇ ਤੇ ਵੀ ਖੜੇ ਰਹਿੰਦੇ ਨਾ, ਫਿਰ ਅਸਤੀਫਾ ਵਾਪਸ ਕੋ ਲੈ ਲਿਆ, ਫਿਰ ਮਿਲਣ ਕੋ ਚਲੇ ਗਏ। ਜਦੋਂ ਤੁਹਾਨੂੰ ਪਤਾ ਹੈਗਾ ਇਹ ਵੀ ਨਹੀਂ ਹੋ ਰਿਹਾ, ਤਾਂ ਫਿਰ ਪਹਿਲੀ ਗੱਲ ਅਸਤੀਫਾ ਦਿੱਤਾ ਕਿਉਂ ਸੀਗਾ। ਉਹ ਕਹਿੰਦੇ ਹੈਗੇ ਜੀ ਮੈਂ ਤਾਂ ਪੰਜਾਬ ਦੇ ਮੁੱਦਿਆਂ ਬਾਰੇ ਐਂ ਸੋਚਦਾ, ਮੈਂ ਇਹ ਨਹੀਂ ਵੇਖ ਸਕਦਾ, ਉਹ ਨਹੀਂ ਕਰ ਸਕਦਾ ਗਾ। ਤਾਂ ਇਹ ਮੈਨੂੰ ਲੱਗਦਾ ਕਿ ਇਹ ਇਸ ਕਿਸਮ ਦਾ ਜਿਹੜਾ ਇਹਨਾਂ ਦਾ ਇੱਕ ਖੰਡਿਤ ਵਿਅਕਤੀਤਵ ਜਿਹੜਾ ਹੈਗਾ ਉਹ ਸਾਹਮਣੇ ਆ ਰਿਹਾ ਲੋਕਾਂ ਦੇ, ਔਰ ਲੋਕ ਇਹਨੂੰ ਠੀਕ ਤਰੀਕੇ ਨਾਲ ਲੈ ਨਹੀਂ ਰਹੇ। ਕੀ ਲੱਗਦਾ ਨੀ ਕਿ ਇਹਦੇ ਨਾਲ ਜਿਹੜਾ ਫਾਇਦਾ ਉਹ ਅਕਾਲੀ ਦਲ ਬਸਪਾ ਨੂੰ ਸਾਫ਼ ਤੌਰ ਤੇ ਨਜ਼ਰ ਆ ਰਿਹਾ, ਕਿਉਂਕਿ ਇਹਨਾਂ ਦਾ ਦੂਜੇ ਦਿਨ ਹੀ ਕਹਿ ਰਹੇ ਕਿ ਭੜਕ ਨੂੰ ਕੋਈ ਪਤਾ ਨੀ, ਜਦੋਂ ਆਪਾਂ ਡਿਸਕਸ਼ਨ ਕਰ ਰਹੇ ਹਾਂ, ਆਪਾਂ ਚਰਚਾ ਜਿਹੜੀ ਕਰ ਰਹੇ ਹਾਂ, ਇਹਦੇ ਵਿਚਾਲੇ ਕੋਈ ਨਾ ਕੋਈ ਨਵੀਂ ਖਬਰ ਸਾਹਮਣੇ ਆਈ ਕਿ ਸਿੱਧੂ ਸਾਹਿਬ ਨੇ ਤਾਂ ਇਸ ਤਰ੍ਹਾਂ ਕਰਤਾ, ਜਾਂ ਉਹ ਛੱਡ ਗਏ, ਜਾਂ ਪਾਰਟੀ ਛੱਡ ਗਏ, ਜਾਂ ਸਿਆਸਤ ਛੱਡ ਗਏ। ਦੂਜੇ ਬੰਨੇ ਆਮ ਆਦਮੀ ਪਾਰਟੀ ਨੂੰ ਵੀ ਫਾਇਦਾ, ਉਹ ਵੀ ਦੇਖਦੇ ਹੋਣੇ ਕਿ ਸਿੱਧੂ ਸਾਹਿਬ ਨਾ ਇੱਧਰ ਦੇ ਨਾ ਉੱਧਰ ਦੇ, ਤਾਂ ਫਿਰ ਸਿਆਸਤ ਉਹਨਾਂ ਦੀ ਵੀ ਚਮਕਦੀ ਹੈ। ਲੋਕ ਵੀ ਅੱਗੇ ਬੈਠੇ ਨੇ ਕਿ ਕਾਂਗਰਸ ਦੇ ਵਿੱਚ ਕੋਈ ਹੈ ਹੀ ਨੀ ਜਿਹੜਾ ਪੰਜਾਬ ਸਾਂਭਲੇ। ਬਿਲਕੁਲ ਠੀਕ ਹੈ ਗੱਲ, ਇਹ ਤਾਂ ਇਹ ਇੱਕ ਵਿਚਾਰ ਤਾਂ ਲੋਕਾਂ ਦੇ ਮਨਾਂ ਚ ਬਣ ਹੀ ਗਿਆ ਹੈਗਾ। ਠੀਕ ਹੈ, ਤੁਸੀਂ ਅੱਜ ਤੋਂ 6 ਮਹੀਨੇ ਪਹਿਲਾਂ ਜੋ ਸਿੱਧੂ ਸਾਹਿਬ ਬਾਰੇ, ਸਾਲ ਪਹਿਲਾਂ ਜੋ ਲੋਕ ਗੱਲ ਕਰਦੇ ਸਾਡੇ ਨਾਲ, ਅੱਜ ਉਹੀ ਜਿਹੜੇ ਹੈਗੇ ਆ ਬੜਾ ਨਕਾਰਾਤਮਕ ਉਹਨਾਂ ਦਾ ਜਵਾਬ ਹੁੰਦਾ ਜਦੋਂ ਪੁੱਛੋ ਉਹਨਾਂ ਨੂੰ ਵੀ ਹਾਂਜੀ ਤੁਸੀਂ ਕੀ ਸੋਚਦੇ ਸਿੱਧੂ ਸਾਹਿਬ ਬਾਰੇ। ਸਿੱਧੂ ਸਾਹਿਬ ਨੂੰ ਪਤਾ ਸਾਰਿਆਂ ਨੂੰ। ਅੱਜ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਇਹਦਾ ਜੋ ਕੁਛ ਕਰ ਰਹੇ ਹੈ ਵੀ ਇਹਦਾ ਜਿਹੜਾ ਰਾਜਨੀਤਿਕ ਫਾਇਦਾ ਹੈਗਾ ਉਹ ਅਕਾਲੀ ਦਲ ਨੂੰ ਹੋ ਜਾਏ, ਇਹ ਗੱਲ ਤਾਂ ਅੱਜ ਦੀ ਜਿਹੜੀ ਚਿੱਠੀ ਹੈਗੀ ਹੈ ਇਹਦੇ ਵਿੱਚ ਖੁਦ ਇਹ ਇਸ ਚੀਜ਼ ਨੂੰ ਅਸਿੱਧੇ ਤਰੀਕੇ ਦੇ ਨਾਲ, ਅਸਿੱਧੇ ਇਨਡਾਇਰੈਕਟਲੀ ਉਹ ਮੰਨ ਰਹੇ ਨੇ। ਤੁਸੀਂ ਲਾਸਟ ਜਿਹੜਾ ਹੈਗਾ ਇਹਦਾ ਪਹਿਰਾ ਹੈ ਚਿੱਠੀ 'ਚ, ਉਹ ਲਿਖਿਆ ਹੈ ਕਿ ਪੰਜਾਬ ਦੇ ਨਿਰੰਤਰ ਹੋ ਰਹੇ ਨੁਕਸਾਨ ਨੂੰ ਰੋਕਣ ਦਾ ਇਹ ਆਖਰੀ ਹਮਲਾ ਹੋ ਸਕਦਾ ਹੈ। ਠੀਕ ਹੈ, ਮਤਲਬ ਵੀ ਜੋ ਮੈਂ ਉੱਤੇ ਪੁਆਇੰਟ ਦਿੱਤੇ ਨੇ, ਜੇ ਇਹ ਨਾ ਹੋਏ ਤਾਂ ਫਿਰ ਕਾਂਗਰਸ ਜਿਹੜੀ ਹੈਗੀ ਹੈ ਉਹ ਆਖਰੀ, ਮਤਲਬ ਵੀ ਕਾਂਗਰਸ ਦੁਬਾਰਾ ਪਾਵਰ 'ਚ ਨਹੀਂ ਆਊਗੀ 2022 ਦੇ ਵਿੱਚ। ਦੂਜੀ ਗੱਲ ਨਾਲ ਕਹਿੰਦੇ ਆ ਆਖਰੀ ਹੰਭਲਾ ਹੋ ਸਕਦਾ, ਜਾਂ ਫਿਰ ਬਾਦਲਾਂ ਦੀ ਸਰਪ੍ਰਸਤੀ ਹੇਠ ਸੂਬੇ ਤੇ ਰਾਜ ਕਰਨ ਵਾਲਾ ਮਾਫੀਆ ਰਾਜ ਪੰਜਾਬ ਨੂੰ ਵਿੱਤੀ ਐਮਰਜੈਂਸੀ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਤੇ ਖੇਤੀ ਸੰਕਟ ਦੇ ਉਸ ਹੱਦ ਤੱਕ ਲੈ ਜਾਵੇਗਾ ਜਿੱਥੋਂ ਮੁੜਨਾ ਅਸੰਭਵ ਹੋਵੇਗਾ। ਇਹਨਾਂ ਨੇ 2 ਆਪਸ਼ਨ ਦਿੱਤੇ ਇਸ ਚਿੱਠੀ ਦੇ ਲਾਸਟ ਪੈਰੇ ਜਿੱਥੇ ਚਿੱਠੀ ਮੁਕਾਉਂਦੇ ਨੇ, ਔਰ ਉਹਦੇ ਚ ਕੀ ਹੈਗਾ ਕਿ ਵੀ ਇੱਕ ਤਾਂ ਆਖਰੀ ਹੰਭਲਾ ਹੈ ਵੀ ਅਸੀਂ ਜੇ ਨਾ ਕੀਤਾ, ਦੂਜਾ ਹੈ ਕਿ ਜੇ ਅਸੀਂ ਨਾ ਕੀਤਾ ਤੇ ਫਿਰ ਬਾਦਲਾਂ ਦੀ ਸਰਪ੍ਰਸਤੀ, ਯਾਨੀ ਕਿ ਇਹ ਸੋਚਦੇ ਨੇ ਕਿ ਜੇ ਅਸੀਂ ਨਾ ਕੀਤਾ ਅਸੀਂ ਹਾਰ ਗਏ ਤੇ ਇਸ ਤੋਂ ਬਾਅਦ ਫਿਰ ਅਕਾਲੀ ਦਲ ਜਿਹੜਾ ਉਹ ਆਊਗਾ,
ਜਿਹਦੇ ਬਾਰੇ ਜ਼ਿਕਰ ਕਰ ਰਹੇ ਨੇ ਵੀ ਉਹ ਫਿਰ ਇੱਥੋਂ ਤੱਕ ਹੱਦ ਤੀਕਰ ਲੈ ਜਾਏ ਜਿੱਥੋਂ ਮੁੜਨਾ ਅਸੰਭਵ ਹੋਵੇਗਾ। ਇਹ ਤਾਂ ਆਪਦੀ ਚਿੱਠੀ ਚ ਹੀ ਮੰਨੀ ਜਾਂਦੇ ਹੈਗੇ ਕਿ ਭਈ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਾਂਗਰਸ ਨਾ ਹੋਈ ਫਿਰ ਤਾਂ ਅਕਾਲੀ ਦਲ ਹੋਵੇਗਾ। ਤਾਂ ਇਹ ਕੋਈ ਵੀ ਬੰਦਾ ਜਿਹਨੂੰ ਵਨ ਹੂ ਰੀਡਸ ਬਿਟਵੀਨ ਦਾ ਲਾਈਨਸ ਜਿਹਨੂੰ ਆਪਾਂ ਕਹਿੰਦੇ ਹਾਂ ਹਾਂਜੀ, ਤੇ ਲਾਈਨਾਂ ਦੇ ਵਿਚਕਾਰ ਪੜ੍ਹਨਾ ਅੰਗਰੇਜ਼ੀ ਦਾ ਜਿਹੜਾ ਹੈਗਾ, ਤੇ ਉਹਦੇ ਮੁਤਾਬਕ ਤਾਂ ਇਹੀ ਹੈ ਕਿ ਵੀ ਇਹ ਸਮੇਂ ਦੇ ਵਿੱਚ ਨਾ ਆਏ ਤਾਂ ਫਿਰ ਬਾਦਲ ਆ ਜਾਣਗੇ, ਅਕਾਲੀ ਦਲ ਆ ਜਾਏਗਾ। ਔਰ ਇਹ ਸਪਸ਼ਟ ਹੈ, ਇਹਨਾਂ ਦੇ ਆਪਦੇ ਹੱਥ ਤੱਕ ਹੋਇਆ। ਔਰ ਉਹਦੇ ਵਾਸਤੇ ਉਹ ਨਾ ਹੋਵੇ, ਉਹਦੇ ਲਈ ਉਹ ਸੇਧ ਕਿਹਦੇ ਤੋਂ ਮੰਗ ਰਹੇ ਨੇ? ਉਹ ਆਪਣੀ ਕਾਂਗਰਸ ਪ੍ਰਧਾਨ ਤੋਂ ਮੰਗ ਰਹੇ ਨੇ, ਕੇਂਦਰੀ ਲੀਡਰਸ਼ਿਪ ਤੋਂ ਮੰਗ ਰਹੇ। ਜਦ ਕਿ ਹੱਲ ਜਿਹੜਾ ਹੈਗਾ, ਹਾਂਜੀ ਵਿਲੀਅਮ ਜੀ, ਮੇਰਾ ਆਖਰੀ ਸਵਾਲ ਹੈ, ਇਹਦਾ ਜਵਾਬ ਇਹਨੂੰ ਤੁਸੀਂ ਥੋੜਾ ਇਹਨੂੰ ਵੀ ਕਲੀਅਰ ਕਰ ਦਿਓ ਕਿ ਇਹੋ ਜਿਹਾ ਕੀ ਪ੍ਰਭਾਵ ਹੈ ਨਵਜੋਤ ਸਿੱਧੂ ਦਾ, ਕਿ ਜਾਂ ਹਾਈਕਮਾਨ ਦੀ ਮਜਬੂਰੀ ਕਹਿ ਲਈਏ ਕਿ ਨਵਜੋਤ ਸਿੱਧੂ ਦੇ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਨਾ ਹਾਈਕਮਾਨ ਟਸ ਤੋਂ ਮਸ ਹੋ ਰਹੀ ਹੈ, ਨਾ ਨਵਜੋਤ ਸਿੱਧੂ ਪਾਰਟੀ ਦੇ ਵਿੱਚ ਰਹਿ ਕੇ ਉਹ ਕਲੇਸ਼ ਜਿਹੜਾ ਉਵੇਂ ਦਾ ਉਵੇਂ ਚੱਲ ਰਿਹਾ, ਸੋਨੀਆ ਗਾਂਧੀ ਹੋਰਾਂ ਨੂੰ ਜਾਂ ਰਾਹੁਲ ਗਾਂਧੀ ਤੇ ਪ੍ਰਿਅੰਕਾ ਗਾਂਧੀ ਹੋਰਾਂ ਨੂੰ ਇਹੋ ਜਿਹਾ ਕੀ ਨਜ਼ਰ ਆਉਂਦਾ ਹੈ ਕਿ ਨਵਜੋਤ ਸਿੰਘ ਸਿੱਧੂ ਹੀ ਜਿਹੜਾ ਉਹ ਕਾਂਗਰਸ ਦੇ ਵਿੱਚ ਰਹਿ ਕੇ ਕੋਈ ਨਾ ਕੋਈ ਮਤਲਬ ਕਿ ਉਹਨਾਂ ਦੀ ਸਿਆਸਤ ਨੂੰ ਉਭਾਰ ਸਕਦੇ ਨੇ, ਜਾਂ 2024 ਨੂੰ ਲੈ ਕੇ ਕੋਈ ਪਲੈਨਿੰਗ ਚੱਲ ਰਹੀ ਹੈ ਇਹਨਾਂ ਦੀ? ਸੁਰਿੰਦਰ ਜੀ, ਮੈਂ ਬੜੇ ਚਿਰ ਤੋਂ ਕਹਿ ਰਿਹਾ ਕਿ ਜਦੋਂ ਦਾ ਇਸ ਤਰ੍ਹਾਂ ਦਾ ਹੋਇਆ ਇਹ ਕਿ ਬਈ ਜਿਹੜੀ ਸਰਦਾਰ ਨਵਜੋਤ ਸਿੰਘ ਸਿੱਧੂ ਹੈ ਨਾ, ਉਹਨਾਂ ਦੇ ਵਿੱਚ ਕੁਛ ਇਹੋ ਜਿਹੀਆਂ ਗੁਣ ਹੈਗੇ ਨੇ, ਉਹ ਬਹੁਤ ਵਧੀਆ ਬੁਲਾਰੇ ਨੇ, ਉਹਨਾਂ ਦੀ ਇੱਕ ਸੈਲੀਬ੍ਰਿਟੀ ਸਟੇਟਸ ਹੈਗਾ, ਉਹਨਾਂ ਨੂੰ ਪੂਰੇ ਪੰਜਾਬ 'ਚ ਨਹੀਂ ਬਲਕਿ ਪੰਜਾਬ ਤੋਂ ਬਾਹਰ ਜਿਹੜੇ ਹੈਗੇ ਆ, ਜਿਹੜੀਆਂ ਮਾਸਸ ਹੈ, ਆਮ ਲੋਕ ਹੈਗੇ ਆ, ਉਹ ਉਹਨਾਂ ਨੂੰ ਉਹਨਾਂ ਤੋਂ ਵਾਕਫ ਨੇ, ਉਹਨਾਂ ਦੇ ਚਿਹਰੇ ਤੋਂ ਵਾਕਫ ਨੇ, ਉਹਨਾਂ ਦੀਆਂ ਗੱਲਾਂ ਤੋਂ ਵਾਕਫ ਨੇ, ਠੀਕ ਹੈ। ਔਰ ਸਿੱਧੂ ਸਾਹਿਬ ਨਾ ਸਿਰਫ ਇੰਦਰ ਹਿੰਦੁਸਤਾਨ ਤੇ ਬਾਹਰ ਵੀ, ਕਿਉਂਕਿ ਇਹ ਭਾਰਤੀ ਕ੍ਰਿਕਟ ਟੀਮ ਦੇ ਵੀ ਸਰਗਰਮ ਮੈਂਬਰ ਹੈ ਬੜਾ ਬੜਾ ਚਿਰ, ਤਾਂ ਇਹਨਾਂ ਦੇ ਸਿੱਧੂ ਬਾਰੇ ਕਾਂਗਰਸ ਜਿਹੜੀ ਹੈਗੀ ਹੈ ਉਦੋਂ ਸੋਚਣਾ ਸ਼ੁਰੂ ਕੀਤਾ ਜਦੋਂ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਕਾਂਗਰਸ ਨੂੰ ਲੱਗਿਆ, ਖਾਸ ਕਰਕੇ 2014 ਦੀ ਹਾਰ ਤੋਂ ਬਾਅਦ, ਔਰ ਜਦੋਂ ਦਾ ਉਹਨਾਂ ਨੇ ਰਾਹੁਲ ਗਾਂਧੀ ਦੇ ਵਿਅਕਤੀਤਵ ਦੇ ਉੱਤੇ ਇਹੋ ਜਿਹੇ ਹਮਲੇ ਕੀਤੇ ਕਿ ਇਹਨਾਂ ਦਾ ਜਿਹੜਾ ਅਕਸ ਸੀਗਾ ਉਹਨੂੰ ਉਹਨਾਂ ਨੇ, ਜਿਹੜਾ ਬੜਾ ਮਸ਼ਹੂਰ ਲਫ਼ਜ਼ ਹੈ ਵੀ ਪੱਪੂ, ਜਿਹੜਾ ਨਵਜੋਤ ਸਿੰਘ ਸਿੱਧੂ ਜਦੋਂ ਬੀਜੇਪੀ ਸੀ ਉਹ ਵੀ ਰਾਹੁਲ ਗਾਂਧੀ ਵਾਸਤੇ ਵਰਤਦੇ ਰਹੇ ਸੀ, ਠੀਕ ਹੈ। ਤਾਂ ਉਹਨਾਂ ਨੂੰ ਲੱਗਿਆ ਬਈ ਸਾਡੇ ਕੋਲੇ, ਔਰ ਦੂਜੇ ਪਾਸੇ ਜਿਹੜਾ ਚੈਲੰਜ ਸੀ ਉਹ ਨਰਿੰਦਰ ਮੋਦੀ, ਨਰਿੰਦਰ ਮੋਦੀ ਜਿਹੜੇ ਹੈਗੇ ਨੇ ਪ੍ਰਧਾਨ ਮੰਤਰੀ, ਇਹਨਾਂ ਦੀਆਂ ਰੈਲੀਆਂ ਤੁਸੀਂ ਦੇਖ ਲਓ 2014 ਤੋਂ ਪਹਿਲਾਂ ਦੇਖ ਲਓ, ਉਦੋਂ ਬਾਅਦ ਦੇਖ ਲਓ, ਉਹਨਾਂ ਦੀ ਭਾਸ਼ਾ, ਉਹਨਾਂ ਦਾ ਜਿਹੜਾ ਲੋਕਾਂ ਦੇ ਨਾਲ ਕਨੈਕਟ ਕਰਨਾ, ਉਹ ਉਹਨਾਂ ਦੀ ਜਿਹੜੀ ਇੱਕ ਕੁਆਲਿਟੀ ਹੈ, ਗੁਣ ਹੈ, ਲੋਕਾਂ ਦੇ ਨਾਲ ਕਨੈਕਟ ਕਰਨਾ, ਮਾਸਸ ਦੇ ਨਾਲ ਕਨੈਕਟ ਕਰਨਾ, ਤਾਂ ਇਹਨਾਂ ਨੂੰ ਉਹਦਾ ਤੋੜ ਚਾਹੀਦਾ ਸੀਗਾ ਕੋਈ ਨਾ ਕੋਈ। ਤਾਂ ਇਹਨਾਂ ਨੂੰ ਲੱਗਿਆ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਜਿਹੜਾ ਹੈਗਾ ਉਹ ਸਭ ਤੋਂ ਉਪਯੁਕਤ ਜਿਹੜਾ ਹੈਗਾ ਸਾਡੇ ਕੋਲੇ ਤੋੜ ਹੋ ਸਕਦਾ ਹੈਗਾ, ਇਸ 'ਚ ਕੋਈ ਸ਼ੱਕ। ਔਰ 2019 ਦੇ ਵਿੱਚ, ਔਰ ਫਿਰ ਤੁਹਾਨੂੰ ਯਾਦ ਹੋਵੇ ਕਿ ਜਦੋਂ ਸਿੱਧੂ ਨੂੰ ਕਾਂਗਰਸ 'ਚ ਸ਼ਾਮਿਲ ਕੀਤਾ ਗਿਆ ਤਾਂ ਉਸ ਵੇਲੇ ਇਹਨਾਂ ਦੇ ਨਾਲ ਹੋਰ ਕੋਈ ਨਹੀਂ ਸੀਗਾ, ਰਾਹੁਲ ਗਾਂਧੀ ਤੇ ਪ੍ਰਿਅੰਕਾ ਗਾਂਧੀ ਨੇ ਇਕੱਲੇ ਸਿੱਧੂ ਨੂੰ, ਉਸ ਵੇਲੇ ਪੰਜਾਬ ਦੇ ਕਾਂਗਰਸ ਦੇ ਮੁੱਖ ਮੰਤਰੀ ਸੀ ਨਾ ਉਹ ਸੀਗੇ, ਨਾ ਪੰਜਾਬ ਕਾਂਗਰਸ ਦੇ ਪ੍ਰਧਾਨ ਮੌਕੇ ਤੇ ਸੀ, ਨਾ ਉਸ ਵੇਲੇ ਪੰਜਾਬ ਕਾਂਗਰਸ ਮਾਮਲਿਆਂ ਦੇ ਜਿਹੜੇ ਇੰਚਾਰਜ ਆਸ਼ਾ ਕੁਮਾਰੀ ਉਹ ਵੀ ਸੀ, ਇਹ ਲੋਕ ਬਾਅਦ ਚ ਗਏ ਸੀਗੇ। ਤਾਂ ਉਹ ਸਿੱਧੂ ਸਾਹਿਬ ਜਿਹੜੇ, ਹਾਂਜੀ ਸਿੱਧੂ ਸਾਹਿਬ ਪਹਿਲੀ ਪਸੰਦ ਸੀਗੇ ਉਹਨਾਂ ਦੀ, ਰਾਹੁਲ ਪ੍ਰਿਅੰਕਾ ਦੀ, ਕਿਉਂ? ਇਸ ਕਰਕੇ ਕਿਉਂਕਿ ਉਦੋਂ ਪੰਜਾਬ ਦਾ ਇਲੈਕਸ਼ਨ ਤਾਂ 2022 ਚ ਸੀਗਾ, ਉਦੋਂ 2019 ਦਾ ਇਲੈਕਸ਼ਨ ਸੀਗਾ, ਕਿਉਂਕਿ ਕਾਂਗਰਸ ਜਿਹੜੀ ਹੈ 2017 ਦੇ ਵਿੱਚ ਤਾਂ ਜਿੱਤ ਚੁੱਕੀ ਸੀਗੀ, ਔਰ ਉਸ ਤੋਂ ਬਾਅਦ 2019 ਦੇ ਵਿੱਚ ਰਾਹੁਲ ਗਾਂਧੀ ਜੀ ਨੂੰ ਲੱਗਦਾ ਸੀਗਾ ਕਿ ਅਸੀਂ ਕਾਂਗਰਸ ਜਿਹੜੀ ਹੈਗੀ ਹੈ ਉਹ ਬੀਜੇਪੀ ਨੂੰ 2019 ਚ ਐਂਟੀ ਇਨਕੰਬੈਂਸੀ ਹੋਊਗੀ ਤੇ ਅਸੀਂ ਬਹੁਤ ਸਾਰੀਆਂ ਸੀਟਾਂ ਲਿਜਾ ਸਕਦੇ ਹਾਂ। ਸਿੱਧੂ ਸਾਹਿਬ ਸਟਾਰ ਪ੍ਰਚਾਰਕ ਬਣੇ, ਔਰ ਸਿੱਧੂ ਸਾਹਿਬ ਜਿੱਥੇ ਵੀ ਗਏ ਉੱਥੇ ਕਾਂਗਰਸ ਨੇ ਸੀਟ ਨਹੀਂ ਜਿੱਤੀ, ਜਾਂ ਕਾਂਗਰਸ ਜਿੱਥੇ ਅਮੇਠੀ ਹਲਕਾ ਸੀਗਾ ਜਿਹੜੀ ਇਹਨਾਂ ਦਾ ਰਵਾਇਤੀ ਪਰਿਵਾਰਕ ਸੀਟ ਸੀਗੀ ਉੱਥੋਂ ਵੀ ਹਾਰ ਗਏ ਨਾ। ਹੁਣ ਮੈਂ ਗੱਲ ਕਰ ਰਿਹਾ ਕਿ ਵੀ ਇਹਨਾਂ ਤੇ ਕਿਉਂ ਭਰੋਸਾ ਉਹ ਕਰ ਰਹੇ ਸੀ, ਇੱਕ ਤਾਂ ਆਹ ਗੱਲ ਸੀ ਵੀ ਇਹ ਬੜੇ ਪਾਪੂਲਰ ਨੇ। ਹੁਣ ਆਪਾਂ ਆ ਜਾਈਏ 2021 ਦੇ ਵਿੱਚ, 2020 ਚ ਵੀ ਇਹ ਸ਼ੁਰੂ ਹੋ ਗਿਆ ਸੀਗਾ ਕਿ ਸਿੱਧੂ ਨਵਜੋਤ ਸਿੰਘ ਸਿੱਧੂ ਆਪਣੀ ਸਰਕਾਰ ਦੇ ਖਿਲਾਫ਼ ਬੋਲ ਰਹੇ ਸੀ, ਟਵੀਟ ਕਰ ਰਹੇ ਸੀ, ਲੇਕਿਨ ਕਾਂਗਰਸ ਪਾਰਟੀ ਵੱਲੋਂ ਲੀਡਰਸ਼ਿਪ ਵੱਲੋਂ ਕਿਸੇ ਕਿਸਮ ਦਾ ਕੋਈ ਅਨੁਸ਼ਾਸਨੀ ਕਦਮ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਨਹੀਂ ਲਏ, ਉਹਨਾਂ ਨੇ ਅੱਖੋਂ ਪਰੋਖੇ ਕੀਤਾ। ਹਾਲਾਂਕਿ ਜੇ ਕੋਈ ਹੋਰ ਹੁੰਦਾ ਤਾਂ ਹੁਣ ਤੀਕਰ ਉਹਨੂੰ ਉਹ ਬਾਹਰ ਦਾ ਰਾਹ ਦਿਖਾ ਦਿੰਦੇ। ਤਾਂ ਉਹ ਕੀ ਸੀਗਾ, ਔਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਜਦੋਂ ਹਰੀਸ਼ ਰਾਵਤ ਜਿਹੜੇ ਹੈਗੇ ਆ ਉਹ ਪੰਜਾਬ ਮਾਮਲਿਆਂ ਦੇ ਇੰਚਾਰਜ ਬਣ ਕੇ ਆਏ, ਤਾਂ ਉਹਨਾਂ ਨੇ ਇੱਕ
ਤੋਂ ਇੱਕ ਨਹੀਂ ਕਈ ਵਾਰੀ ਕਿਹਾ ਕਿ ਸਿੱਧੂ ਸਾਹਿਬ ਬਹੁਤ ਪਾਪੂਲਰ ਹੈ ਵੀ ਸਿੱਧੂ ਬਹੁਤ ਪਾਪੂਲਰ ਹੈ ਤਾਂ ਉਹਨਾਂ ਨੂੰ ਸ਼ਾਇਦ ਇਹ ਲੱਗਦਾ ਹੈਗਾ ਕਿ ਪਾਪੂਲਰ ਹੈਗੇ ਆ ਔਰ ਸਿੱਧੂ ਜਿਹੜੇ ਹੈਗੇ ਇਹ ਕਾਂਗਰਸ ਨੂੰ ਜਿੱਤ ਦੇ ਰਾਹ ਵੱਲ ਲੈ ਜਾਣਗੇ 2022 ਚ ਵੀ ਤੇ ਉਸ ਤੋਂ ਬਾਅਦ ਪੈਨ ਇੰਡੀਆ ਬਾਹਰ ਵੀ ਇਹ ਬਹੁਤ ਸਹਾਈ ਹੋਣਗੇ ਸਾਡੇ ਵਾਸਤੇ ਚੋਣਾਂ ਜਿੱਤਣ ਚ ਲੇਕਿਨ ਜਿਹੜੇ ਅੰਕੜੇ ਹੈਗੇ ਆ ਕੁਛ ਹੋਰ ਹੀ ਗੱਲ ਕਰਦੇ ਸਨ 2004 ਦੇ ਵਿੱਚ ਸਿੱਧੂ ਨਵਜੋਤ ਸਿੰਘ ਸਿੱਧੂ ਨੇ ਜਦੋਂ ਪਹਿਲੀ ਵਾਰੀ ਬੀਜੇਪੀ ਜੁਆਇਨ ਕੀਤਾ ਅੰਮ੍ਰਿਤਸਰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹਨਾਂ ਨੂੰ ਕੈਂਡੀਡੇਟ ਬਣਾਇਆ ਗਿਆ 1,10,000 ਵੋਟਾਂ ਤੇ ਜਿੱਤੇ ਸੀ ਉਸ ਤੋਂ ਪਹਿਲਾਂ ਇਹਨਾਂ ਦਾ ਕੋਈ ਰਾਜਨੀਤਿਕ ਕਰੀਅਰ ਨਹੀਂ ਸੀਗਾ ਰਾਜਨੀਤਿਕ ਗਤੀਵਿਧੀ ਨਹੀਂ ਸੀ ਉਸ ਵੇਲੇ ਇੱਕ ਸੈਲੀਬ੍ਰਿਟੀ ਸਟੇਟ ਸੀਗੇ ਇਹ ਲੇਕਿਨ 2009 ਤੱਕ ਆਉਂਦੇ ਆਉਂਦੇ ਅਗਲੇ ਲੋਕ ਸਭਾ ਚੋਣਾਂ ਚ ਇਹਨਾਂ ਦਾ ਜਿਹੜਾ ਜਿੱਤਣ ਦਾ ਮਾਰਜਨ ਇਹ ਦੁਬਾਰਾ ਰਹੇ ਇਹ ਸਿਰਫ 7,332 ਵੋਟਾਂ ਕਿਤੇ 1,10,000 ਤੇ ਕਿੱਥੇ 7,332 ਵੋਟਾਂ ਤਾਂ ਇਹਨਾਂ ਦਾ ਜਿਹੜਾ ਗ੍ਰਾਫ ਉਹ ਥੱਲੇ ਆਇਆ ਨੰਬਰ 2 ਕਿ 2000 ਆਪਾਂ ਇਹ ਵੀ ਦਲੀਲ ਦੇ ਸਕਦੇ ਹੈਗੇ ਕਿ 2017 ਦੇ ਵਿੱਚ ਅੰਮ੍ਰਿਤਸਰ ਈਸਟ ਤੋਂ ਇਹਨਾਂ ਨੇ ਚੋਣ ਲੜੀ ਸੀ ਤੇ ਇਹ 60,000 ਵੋਟਾਂ ਲੈ ਗਏ ਤੇ ਬੜੇ ਵੱਡੇ ਮਾਰਜਨ ਨਾਲ ਇਹ ਜਿੱਤੇ ਸੀਗੇ ਤਾਂ ਮੇਰਾ ਇਹ ਮੰਨਣਾ ਹੈ ਕਿ ਜਿੰਨੇ ਕੁ ਮਾਰਜਨ ਨਾਲ ਇਹ ਜਿੱਤੇ ਸੀਗੇ ਤਕਰੀਬਨ ਵੱਧ ਘੱਟ ਉਨੇ ਕੁ ਮਾਰਜਨ ਨਾਲ ਤਾਂ ਹੋਰ ਵੀ ਜਿੱਤੇ ਸੀਗੇ ਕਾਂਗਰਸ ਦੇ MLA ਲੁਧਿਆਣੇ ਆਪਣੇ ਜਿਹੜੇ ਹੁਣ ਮੰਤਰੀ ਨੇ ਭਾਰਤ ਭੂਸ਼ਣ ਆਸ਼ੂ ਉਹ ਹਮੇਸ਼ਾ ਹੀ ਪਿਛਲੇ 3 ਜਿਹੜੇ ਅਸੈਂਬਲੀ ਚੋਣਾਂ ਦੇ ਵਿੱਚ 30,000 ਤੋਂ ਵੱਧ 32,000 34,000 ਦੀਆਂ ਫਰਕ ਉਹ ਤਾਂ ਸੈਲੀਬ੍ਰਿਟੀ ਹੈ ਨੀ ਕੋਈ ਲੇਕਿਨ ਫਿਰ ਵੀ ਐਡੇ ਵੱਡੇ ਮਾਰਜਨ ਤੇ ਇਹ ਕਹਿਣਾ ਕਿ ਸਿੱਧੂ ਸਾਹਿਬ ਸੈਲੀਬ੍ਰਿਟੀ ਪਾਪੂਲਰ ਇਸ ਕਰਕੇ ਇਹਨਾਂ ਨੂੰ ਇੰਨੀਆਂ ਵੋਟਾਂ ਮਿਲੀਆਂ ਅੰਮ੍ਰਿਤਸਰ ਚੋਂ ਇਹ ਗੱਲ ਜਿਹੜੀ ਹੈ ਇਹ ਤਰਕਪੂਰਨ ਨਹੀਂ ਹੈਗੀ ਜੀ ਇਹ ਮੰਨਣਾ ਚਾਹੀਦਾ ਇੱਕ ਗੱਲ ਯਾਦ ਰੱਖਿਆ ਜੇ ਕਿ ਬਈ ਪਾਪੂਲਰ ਹੋਣਾ ਅੱਡ ਗੱਲ ਹੁੰਦੀ ਹੈ ਲੇਕਿਨ ਉਹ ਹਰ ਪਾਪੂਲਰ ਬੰਦਾ ਹੈਗਾ ਉਹ ਚੋਣਾਂ ਨਹੀਂ ਜਿੱਤ ਸਕਦਾ ਗਾ ਜੇ ਆਪਾਂ ਇਹੀ ਲਾਈਏ ਮਿਆਰ ਲਾਈਏ ਬਣਾਈਏ ਤਾਂ ਫਿਰ 2019 ਦੇ ਵਿੱਚ ਪੰਜਾਬ ਦੀਆਂ 2 ਲੋਕ ਸਭਾ ਹਲਕਿਆਂ ਚ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਪ੍ਰਚਾਰ ਕੀਤਾ ਸੀ ਉਹ ਵੀ ਇੱਕ ਤਾਂ ਜਦੋਂ ਪ੍ਰਿਯੰਕਾ ਗਾਂਧੀ ਜੀ ਆਏ ਸੀਗੇ ਗੁਰਦਾਸਪੁਰ ਚ ਤੇ ਇੱਕ ਬਠਿੰਡੇ ਚ ਦੋਵਾਂ ਸੀਟਾਂ ਤੇ ਕਾਂਗਰਸ ਹਾਰ ਗਈ ਸੀ ਇਹਦਾ ਮਤਲਬ ਕੀ ਹੈ ਵੀ ਗੁਰਦਾਸਪੁਰ ਦੇ ਵਿੱਚ ਜਿਹੜਾ ਸੰਨੀ ਦਿਓਲ ਹੈ ਉਹ ਤਾਂ ਫਿਰ ਇਦੂ ਵੀ ਵੱਡਾ ਸੈਲੀਬ੍ਰਿਟੀ ਹੋਇਆ ਜਿਹੜਾ ਜਿੱਤ ਗਿਆ ਸਿੱਧੂ ਸਾਹਿਬ ਉੱਥੇ ਕੋਈ ਫਰਕ ਨਹੀਂ ਪਾ ਸਕੇ ਔਰ ਕਿੱਡੇ ਵੱਡੇ ਮਾਰਜਨ ਨਾਲ ਜਿੱਤਿਆ ਹੈ ਤਾਂ ਇਹਦਾ ਮਤਲਬ ਉਹ ਜ਼ਿਆਦਾ ਪਾਪੂਲਰ ਹੈਗੇ ਨੇ ਸੋ ਇਹ ਗੱਲ ਕਹਿਣੀ ਕਿ ਸਿੱਧੂ ਸਾਹਿਬ ਹਾਂ ਇੱਕ ਚੀਜ਼ ਹੋ ਸਕਦੀ ਹੈ ਕਿ ਇਹ ਗੱਲ ਆਮ ਹੋ ਚੁੱਕੀ ਹੈ ਹੁਣ ਇਹ ਸੈਲੀਬ੍ਰਿਟੀਜ਼ ਫਿਲਮੀ ਐਕਟਰਾਂ ਦਾ ਉਹਨਾਂ ਦਾ ਚੋਣਾਂ ਲੜਨਾ ਕੋਈ ਨਵਾਂ ਕੰਮ ਨਹੀਂ ਹੈਗਾ ਗਾ ਬੜੀਆਂ ਸਰਕਾਰਾਂ ਬਣਾਈਆਂ ਤੁਸੀਂ ਆਂਧਰਾ ਪ੍ਰਦੇਸ਼ ਦੇਖ ਲਓ ਐਂਟੀ ਰਾਮਾ ਰਾਓ ਵਰਗੇ ਬੰਦੇ ਉਹ ਜਿਹੜੇ ਕਿ ਬਹੁਤ ਵੱਡੇ ਉਹ ਸੀ ਫਿਰ ਆਪਣੇ ਬਹੁਤ ਸਾਰੇ ਬਾਲੀਵੁੱਡ ਦੇ ਐਕਟਰ ਸੁਨੀਲ ਦੱਤ ਲਾ ਲਓ ਤੁਸੀਂ ਹੋਰ ਐਕਟਰ ਜਿਹੜੇ ਸੀਗੇ ਜਿਹੜੇ ਸਰਗਰਮ ਰਾਜਨੀਤੀ ਚ ਰਹੇ ਨੇ ਚੋਣਾਂ ਜਿੱਤੀਆਂ ਨੇ ਉਹਨਾਂ ਨੇ ਲੇਕਿਨ ਸਿੱਧੂ ਸਾਹਿਬ ਬਾਰੇ ਇਹ ਹੈਗਾ ਕਿ ਇਹ ਲੋਕਾਂ ਨੂੰ ਇਕੱਠੇ ਤਾਂ ਕਰ ਸਕਦੇ ਲੋਕ ਇਹਨਾਂ ਨੂੰ ਸੁਣਨ ਤਾਂ ਆ ਸਕਦੇ ਨੇ ਲੇਕਿਨ ਉਹ ਵੋਟਾਂ ਜਿਹੜੀਆਂ ਹੈਗਾ ਸੁਣਨ ਵਾਲੇ ਉਹ ਇਹਨਾਂ ਨੂੰ ਵੋਟ ਨਹੀਂ ਇਹਨਾਂ ਦੇ ਕਹੇ ਤੇ ਮਤਲਬ ਕਹਿਣ ਦਾ ਅੰਗਰੇਜ਼ੀ ਚ ਵੀ ਸਿੱਧੂ ਸਾਹਿਬ ਕਰਾਊਡ ਪੁਲਰ ਤਾਂ ਹੋ ਸਕਦੇ ਨੇ ਵੋਟ ਕੈਚਰ ਨਹੀਂ ਹੋ ਸਕਦੇ ਗੇ ਔਰ ਇਸ ਚਿੱਠੀ ਦੇ ਵਿੱਚ ਵੀ ਇਹਨਾਂ ਨੇ ਲਿਖਿਆ ਕਿ ਜੀ ਮੈਂ 2017 ਦੇ ਵਿੱਚ 55 ਅਸੈਂਬਲੀ ਹਲਕਿਆਂ ਤੇ ਚੋਣ ਪ੍ਰਚਾਰ ਉਹਨਾਂ ਚੋਂ 53 ਚੋਂ ਜਿੱਤ ਲਏ ਯਾਨੀ ਕਿ ਉਹਦਾ ਸਿਹਰਾ ਹੈ ਇਹ ਸਿਰਫ ਆਪਦੇ ਸਿਰ ਤੇ ਲੈ ਰਹੇ ਨੇ ਜਦਕਿ ਇਹਨਾਂ ਨੇ ਕਾਂਗਰਸ ਪਾਰਟੀ ਕੁਛ ਮਹੀਨੇ ਪਹਿਲਾਂ ਜੁਆਇਨ ਕੀਤੀ ਸੀ ਤੇ ਸ਼ੁਰੂਆਤ ਦੇ ਵਿੱਚ ਵੀ ਇਹਨਾਂ ਨੇ ਇਹੀ ਗੱਲ ਕਹੀ ਹੈਗੀ ਹੈ ਕਿ ਬਈ ਅਸੀਂ 2017 ਦੇ ਵਿੱਚ ਜਿਹੜਾ ਹੈਗਾ ਉਹ ਸੋਨੀਆ ਗਾਂਧੀ ਜੀ ਦੀ ਅਗਵਾਈ ਚ ਕਹਿੰਦੇ ਅਸੀਂ 2-3 ਬਹੁਮਤ ਤਾਂ ਇੱਥੇ ਜਾ ਕੇ ਕੈਪਟਨ ਅਮਰਿੰਦਰ ਸਿੰਘ ਦੀ ਲੀਡਰਸ਼ਿਪ ਨੂੰ ਉਹਨਾਂ ਹਾਲਤਾਂ ਚ ਉਸ ਸਮੇਂ ਜੇ ਤੁਸੀਂ ਘਟਾ ਕੇ ਵੇਖਦੇ ਹੈਗੇ ਆ ਤਾਂ ਸਿੱਧੂ ਸਾਹਿਬ ਇਹ ਠੀਕ ਨਹੀਂ ਕਰ ਰਹੇ ਇੱਥੋਂ ਇਹਨਾਂ ਦੀ ਰਾਜਸੀ ਰੰਜਿਸ਼ ਜਿਹੜੀ ਹੈਗੀ ਹੈ ਇਹ ਇੱਕ ਇਹਨਾਂ ਦੀ ਬੜੀ ਸਮੱਸਿਆ ਹੈ ਕਿ ਇਹ ਬੜੇ ਇਮੋਸ਼ਨਲ ਨੇ ਇਹਨਾਂ ਦੇ ਸੁਭਾਅ ਚ ਨੇ ਇਹ ਇਕੱਲਾ ਰਹਿਣਾ ਇਹਨਾਂ ਨੂੰ ਜ਼ਿਆਦਾ ਪਸੰਦ ਹੈਗਾ ਇਹ ਜਿਹੜਾ ਇਮੋਸ਼ਨਲ ਬੰਦਾ ਹੁੰਦਾ ਹੈ ਇਹ ਜਦੋਂ ਕਿਸੇ ਨੂੰ ਪਿਆਰ ਮੁਹੱਬਤ ਕਰਦਾ ਉਹ ਵੀ ਸਿਰੇ ਦਾ ਕਰਦਾ ਹੈ ਤੇ ਜਦੋਂ ਫਿਰ ਇਹ ਨਫ਼ਰਤ ਕਰਦਾ ਹੈ ਕਿਉਂਕਿ ਇੱਕੋ ਹੀ ਪਹਿਲੂ ਸਿੱਕੇ ਦੇ 2 ਪਹਿਲੂ ਨੇ ਦੋਨੋਂ ਇਮੋਸ਼ਨ ਨਫ਼ਰਤ ਤੇ ਮੁਹੱਬਤ ਲੇਕਿਨ ਇਹ ਕੰਮ ਜਿਹੜਾ ਹੈਗਾ ਫਿਲਮਾਂ ਤਾਂ ਚੱਲ ਜਾਂਦਾ ਹੈ ਠੀਕ ਹੈ ਜੀ ਸਿਰੇ ਦੀ ਨਫ਼ਰਤ ਸਿਰੇ ਦੀ ਮੁਹੱਬਤ ਨਾ ਤਾਂ ਇਹ ਸਾਡੀ ਆਮ ਜ਼ਿੰਦਗੀ ਦੇ ਵਿੱਚ ਚੱਲਦੀ ਹੈ ਤੇ ਨਾ ਇਹ ਰਾਜਨੀਤਿਕ ਜੀਵਨ 'ਚ ਚੱਲਦਾ ਹੈ ਤੁਹਾਨੂੰ ਕਿਤੇ ਨਾ ਕਿਤੇ ਕੰਪਰੋਮਾਈਜ਼ ਸਮਝੌਤੇ ਕਰਨੇ ਪੈਂਦੇ ਆ ਆਪਣੇ ਅਗਲੇ ਤੇ ਵਡੇਰੇ ਮਕਸਦ ਨੂੰ ਹਾਸਲ ਕਰਨ ਵਾਸਤੇ ਜਿਹੜਾ ਮੈਨੂੰ ਲੱਗਦਾ ਕਿ ਸਿੱਧੂ ਸਾਹਿਬ ਨੂੰ ਜਾਂ ਤੇ ਇਹਦੀ ਸੋਝੀ ਨਹੀਂ ਤੇ ਜਾਂ ਉਹ ਜਾਣ ਬੁੱਝ ਕੇ ਕਰਨਾ ਨਹੀਂ ਚਾਹੁੰਦੇ ਉਹ ਆਪਣੇ ਸੁਭਾਅ ਤੋਂ ਕੀ ਕਹਿੰਦੇ ਆ ਉਹ ਬੇਕਾਬੂ ਹੋ ਜਾਂਦੇ ਹੈਗੇ ਨੇ ਲੇਕਿਨ ਇਹ ਇੱਕ ਵਧੀਆ
एक गंभीर राजनीतिक लीडर की यह निशानी नहीं। पिछले 17 साल तो देख 14 तो देख रहे सन 2014 तो लैके 2017 साल च इन्होंने कोई एहोजी पकियाई जी है उस राजनीतिक जीवन च वह विखाई नहीं सानू कि वेखण नू मिलती नहीं हैगी। बिल्कुल जी, शुक्रिया राजू विलियम जी, धन्यवाद तुहाडा, बहुत बहुत धन्यवाद, शुक्रिया। मेरे नाल मौजूद सन सीनियर पत्रकार राजू विलियम जी, असीं गलबात कीती है कि नवजोत सिंह सिद्धू ने जिहड़ी चिट्ठी लिखी उहदे की मायने ने आने वाले समय दे विच 2022 तो पहला पहला जे कह सकदे कि किसी भी वेले नवजोत सिंह सिद्धू कोई नवा जिहड़ा उह सियासी बदलाव खड़ा कर सकदे ने जिहदे नाल कि पंजाब दी कांग्रेस दे विच जां बाकी धिरां नूं जिहड़ा मौका मिल सकता है सियासत विच आपको अपनी जमीन तैयार करन दा। इस उत्ते असीं चर्चा कीती है। सिद्धू साहब अक्सर कहिंदे ने जिवें विलियम जी ने कहा कि वह समझौते जिहड़े ने किसी भी ढंग दे नाल इधरों उधरों कर करा के कर लेने चाहीदे ने, पर नवजोत सिद्धू जां उहनां दे जिहड़े हमायती ने यही कहिंदे ने कि सिद्धू पंजाब नूं लै के किसी भी तरह का समझौता नहीं करनगे। जदों अस्तीफे की वापसी हुई है सवाल उत्ते भी उठता है कि हुण किस हद तक समझौता किया गया, यह भी एक सवाल है। अपने विचार कमेंट जरूर करो, तख्त पंजाब नूं सबसक्राइब करो, मैनूं इजाजत दिओ, धन्यवाद।